जस्ट भी देख रहे हो तुसीं, मैं केपी सिंह तुहाडा स्वागत करता हां। पिंडां दी रूह हुंदी है शामलट जमीन, पिंडां दी रूह हुंदी है ग्राम सभा, ते शामलट जमीनां नूं ग्राम सभा बचा सकदी है जिहड़ियां सरकर्म हैगियां। इह तर्क दित्ता जा रहा है जदों सरकार एक्ट दे विच सोध करदी है। किहड़ा एक्ट हैगा, क्यों सोध की गई है, की है ये भी दसांगे डिटेल दे विच। पर सवाल यह हैगा, सरकार कहती है कि पिंडां विच तेजी नाल विकास करना हैगा, इस तो पहला कि विकास की रफ्तार मठी सी, जे रफ्तार मठी सी तो उन दे विच गुनहगार कौन है के? सवाल यह भी है कि ते विकास की रफ्तार जे तेज़ करनी हैगी है तो कि सनती घराणियां नूं ये जमीना दे के ही रफ्तार तेज की जा सकती है, कि कारपोरेट सैक्टर नूं पिंडां विच वाड़ के ही पिंडां दी तरक्की की जा सकती है, कि पिंडां विच उजाड़ा करना चाहती है सरकार, ग्राम सभा नूं मजबूत करना चाहती है सरकार जां नहीं, सरगर्म ग्राम सभा किन्नियां हैगियां, ते सांझा रकबा जिहड़ा हैगा सनअतकारां नूं सौंपण दा राह पदरा करके सरकार की करना चाहती हैगी है। असीं सवाल इक्को पुछांगे, शामलट जमीना ते सनअती खेती दा सच की है? पिंडा वाला पंजाब असी सुनते हैं, तो पिंडा वाले पंजाब के बारे बहस क्यों करनी पै रही है? शामलट जमीन पर सियासत हो रही है, इस करके बहस करनी पै रही है। टू द पॉइंट वे तुहानू पॉइंट टू पॉइंट दस दिए, वित्तीय संकट में घिरी पंजाब सरकार ने पिंडा लई फरमान जारी किया, शामलट जमीन नूं सनअती घराणियां नूं देण दी तैयारी की जा चुकी है। पिंडा की तरक्की में तेजी लिया सरकार ने दावा कर दिता है। कई जथेबंदियां जिहड़ियां पिंडा नाल जुड़ियां हुई, जिहड़ियां किसान जथेबंदियां हैगियां, उन्होंने सवाल चुक दिए हैं, तो विरोधी है जिहड़े उन्होंने सवाल चुकने से पंजाब सरकार की मंशा से सवाल चुके, उन्होंने भी चाहे अकाली दल हो चाहे आम आदमी पार्टी हो, आमदन जरिया मुक्कण नाल पिंडां तों शहरां वल पलायन का खदशा जताया। इन्होंने पंचायतां नाल शामलट जमीनां ते निर्भर लोगों का मुद्दा चुकया गया है, तो कहिंदे आ कि जे आमदन जरिया मुक गया तो पिंडां तों शहरां वल लोग आ जिहड़े हिजरत करन लग पैणगे, पलायन करन लग पैणगे, तो इसे दे नाल सवाल उठता है कि उजाला चाहुंदी है सरकार। सवाल क्यों पुछा जाएगा? सवाल यह पुछा जाएगा शामलट जमीन मतलब पंजाब सरकार के फैसले नाल किसते हकां ते डाका? सवाल इतों शुरू करांगे, तो पैनल साडा मौजूद हैगा, उन्हां दा तारफ करा रहे डॉक्टर पहला गर्ग एक्टिविस्ट तौर पर साडा मौजूद है कि यह पिंड बचाओ पंजाब बचाओ मुहिम के नाल भी जुड़े हुए हैं, अक्सर इन्हों सारी चीज़ों बारे चंगी तरह पता है कि सरकार का फैसला हुण होया जां इस तों पहलां तैयारी की जा चुकी सी। गर्ग साहब तुम समझ की कोशिश करना, डॉक्टर गर्ग तुहाडा बहुत स्वागत है। गुरमनीत सिंह मांगट इन्हां लई डिबेट औखी हो सकती है, कांग्रेस दे बुलारे गुरमनीत सिंह मांगट तुहाडा बहुत स्वागत है। सरकार का फैसला किस दे लई राह पदरा करदी पई हैगी है, वित्तीय संकट का हल किवें होवेगा, कि इहदे नाल ही हल होवेगा, यह सारे सवाल तुहाडे तों पुछांगे जरूर। मांगट साहब तुहाडा बहुत स्वागत है। नील गर्ग आम आदमी पार्टी बुला रहे हैं, नील गर्ग साहब तुम समझ की कोशिश करांगे, ग्राम सभा लई इन्हां ने की कुछ किया हैगा, कि यह मुख विरोधी धिर वजों अपनी भूमिका चंगी तरह निभा सके है, जां सिर्फ यह भी स्टूडियो डिबेट दे विच जां प्रेस नोट जारी करने तक पार्टी सीमित रह गई। नीलगर साहब तुहाडा बहुत स्वागत है। मालवी सिंह माली पोलीटिकल कमेंटेटर तौर पर विचरते हैं, माली साहब अक्सर पिंडां जिक्र करते रहते हैं, जदों आपकी भाषा का इस्तेमाल करते जो लिखते हैं तो पिंडां की बोली उस विच शामिल होंदी है, तो पिंडां की बोली के विचाले जदों यह जमीना की बोली लगती हैगी है, फिर माली साहब तुसीं दी कोशिश करा कि इन्हां जमीना का माली है कौन है। माली साहब तुहाडा बहुत स्वागत है। सब तो पहला सवाल मांगट साहब तुहानूं करना चाहूँगा, मांगट साहब तुसीं हमेशा दूजे ते इल्जाम लाउंदे रहे हैं कि कारपोरेट सैक्टर नूं तरजीह दित्ती जा रही हैगी है, सनअती घराणियां दे लई सब कुछ हैगा, तुसीं पिंडां दे विच सनअती घराणे वाड़ रहे हो, क्यों? देखो के पी जी, इदां दी कोई गल नहीं हैगी। सब तो पहला ये सब सोचण दी लोड़ हैगी है कि इस वेले पंजाब नूं इंप्लॉयमेंट जनरेट करन दी बहुत वड्डी जरूरत है। हर डिबेट ते मतलब फ्रीकुएंटली ये डिस्कस हुंदा है कि अपने जिहड़े यूथ हैगे उन्हां कोल इंप्लॉयमेंट ऑपरचुनिटीज़ नहीं हैगे, अपने यंगस्टर विदेश जा रहे हैगे है, ते हुण इस तों अलावा जिहड़ा आह तुसीं गल कर रहे हो अमेंडमेंट जिहड़े लिया रहे आ 12B दे विच, इहदे विच जे इहनूं गौर नाल स्टडी कीता जावे ते इहदा जिहड़ा लार्जर इंपैक्ट हैगा ओह लोकां दे खुशहाली लई होणा हैगा आ, ਉਹ ਲੋਕਾਂ ਦਾ ਨੁਕਸਾਨ ਇਹਦੇ ਵਿੱਚ ਕੋਈ ਨਹੀਂ ਹੋਣਾ। ਮੰਗਰ ਸਾਹਿਬ ਜੇ ਲਾਰਜਰ ਤੁਸੀਂ ਕਹਿੰਦੇ ਹੋ ਲਾਰਜਰ ਪਿੱਛੇ ਦੇਖਦੇ ਹਾਂ, ਮੈਂ ਲਾਰਜਰ ਨੂੰ ਛੱਡ ਕੇ ਮੈਂ ਅਖੀਰਲੇ ਤਬਕੇ ਤੱਕ ਜਾਣਾ, ਜਿਹੜੀ ਮਨਰੇਗਾ ਸਕੀਮ ਹੈ ਕੀ ਹੈ ਉਸ ਦਾ ਭੋਗ ਪਾਉਣ ਦੀ ਤਿਆਰੀ ਵੀ ਕਰ ਚੁੱਕੇ ਹੋ ਤੁਸੀਂ ਇਸ ਸਕੀਮ ਦੇ ਜ਼ਰੀਏ? ਦੇਖੋ ਇਹ ਇਟ ਇਜ਼ ਟੂ ਅਰਲੀ ਟੂ ਸੇ ਦੈਟ, ਉਹ ਸੈਂਟਰ ਗਵਰਨਮੈਂਟ ਦੀ ਇੱਕ ਸਕੀਮ ਹੈਗੀ ਹੈ, ਠੀਕ ਹੈ। ਮਨਰੇਗਾ ਇੱਕ ਬਹੁਤ ਵਾਈਡਰ ਰੇਂਜ ਸਕੀਮ ਹੈਗੀ ਆ, ਉਹ ਮਨਰੇਗਾ ਨੂੰ ਕੋਈ ਖਤਰਾ ਨਹੀਂ ਹੈਗਾ? ਨਹੀਂ, ਇੰਨਾ ਜ਼ਿਆਦਾ ਖਤਰਾ ਨਹੀਂ ਹੈ, ਕਿਸਾਨ ਨੂੰ ਕੋਈ ਖਤਰਾ ਨਹੀਂ ਹੈਗਾ, ਕਿਸਾਨੀ ਨੂੰ ਵੀ ਕੋਈ ਖਤਰਾ ਨਹੀਂ ਹੈਗਾ। ਖਤਰਾ ਕਿਹਨੂੰ ਹੈਗਾ? ਖਤਰਾ ਹੈਗਾ ਅਨਇੰਪਲੋਇਮੈਂਟ ਨੂੰ ਜੀ, ਬੇਰੁਜ਼ਗਾਰੀ ਨੂੰ ਖਤਰਾ ਹੈ ਜੀ। ਹੋਰ ਤਾਂ ਬੇਰੁਜ਼ਗਾਰੀ ਦੂਰ ਹੋ ਜੂਗੀ? ਕੋਸ਼ਿਸ਼ ਤਾਂ ਇਹੀ ਹੈ ਜੀ, ਹੁਣ ਹਰੇਕ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੈਨੂੰ ਤੁਹਾਡੇ ਤਰਕ ਵਿੱਚ ਦਮ ਨਹੀਂ ਲੱਗਦਾ। ਨੀਲਗਰ ਸਾਹਿਬ ਪਹਿਲਾ ਕਮੈਂਟ ਤੁਹਾਡਾ। ਦੇਖੋ ਜੀ, ਜਿਹੜੇ ਜਿੱਥੋਂ ਤੱਕ ਨਾ ਇੱਕ ਧਰਤੀ ਦਾ ਸੰਬੰਧ ਹੈ, ਧਰਤੀ ਕਹਿੰਦਾ ਲੋੜਾਂ ਤਾਂ ਪੂਰੀਆਂ ਕਰ ਸਕਦੀ ਹੈ, ਲਾਲਚ ਪੂਰਾ ਨਹੀਂ ਕਰ ਸਕਦੀ। ਜਿਸ ਤਰੀਕੇ ਨਾਲ ਗੌਰਮੈਂਟ ਦੀ ਯਾਨੀ ਕਿ ਕਾਂਗਰਸ ਦੀ ਸਰਕਾਰ ਜਿਹੜੀ ਹੈਗੀ ਹੈ ਉਹ ਇਹ ਨਵਾਂ ਜਿਹੜਾ ਕਾਨੂੰਨ ਲੈ ਕੇ ਆ ਰਹੀ ਹੈ, ਸਾਨੂੰ ਇਹਦੇ ਵਿੱਚ ਬਹੁਤ ਵੱਡੇ ਭ੍ਰਿਸ਼ਟਾਚਾਰ ਦੀ ਬੂਹ ਨਜ਼ਰ ਆਉਂਦੀ ਆ, ਕਿਉਂਕਿ ਜੇ ਇੰਡਸਟਰੀ ਨਵੀਂ ਲੱਗਣੀ ਹੁੰਦੀ ਤਾਂ ਪੁਰਾਣੀ ਇੱਥੋਂ ਜਾਂਦੀ ਕਿਉਂ?
ਤੁਹਾਨੂੰ ਯਾਦ ਹੋਏਗਾ ਕਿ 2015 ਦੇ ਵਿੱਚ ਇੰਡੀਆ ਟੂਡੇ ਨੇ ਇੱਕ ਬਹੁਤ ਵੱਡੀ ਰਿਪੋਰਟ ਛਾਪੀ ਸੀ ਜਿਹੜਾ ਕਿ 2009 ਤੋਂ ਲੈ ਕੇ 2015 ਤੱਕ 6 ਸਾਲ ਉਹਨਾਂ ਨੇ ਸਰਵੇ ਕੀਤਾ। ਉਸ ਦੇ ਮੁਤਾਬਕ ਪੰਜਾਬ ਦੇ ਵਿੱਚੋਂ ਤਕਰੀਬਨ 18,770 ਛੋਟੀਆਂ ਵੱਡੀਆਂ ਇੰਡਸਟਰੀਆਂ ਜਾਂ ਤਾਂ ਬੰਦ ਹੋ ਗਈਆਂ ਜਾਂ ਸ਼ਿਫਟ ਹੋ ਗਈਆਂ, ਔਰ ਈਵਨ ਮੰਡੀ ਗੋਬਿੰਦਗੜ੍ਹ ਦੇ ਵਿੱਚੋਂ ਵੀ 150 ਜਿਹੜੀਆਂ ਇੰਡਸਟਰੀਆਂ ਜਿਹੜੀਆਂ ਉਹ ਗਈਆਂ ਵਾਪਸ ਨਹੀਂ ਆਈਆਂ। ਕਾਰਨ ਕੀ ਸੀ? ਉਹਦੇ ਵਿੱਚ ਇੱਕੋ ਇੱਕ ਕਾਰਨ ਸੀ ਜਿਹੜਾ ਲੋਕਲ ਤੌਰ 'ਤੇ ਜਿਹੜਾ ਭ੍ਰਿਸ਼ਟਾਚਾਰ ਸੀ, ਇਹਨਾਂ ਹੁਕਮਰਾਨ ਜਿਹੜੇ ਲੀਡਰ ਸੀ ਉਹਨਾਂ ਦਾ ਹਿੱਸਾ ਪਾਉਣ ਵਾਲੀ ਪ੍ਰਵਿਰਤੀ, ਇਹ ਹੁਕਮਰਾਨ ਬਾਬੂ ਅਤੇ ਉਦਯੋਗਪਤੀ ਮਿਲ ਕੇ ਜਿਹੜਾ ਹੈਗਾ ਇਹ ਪੰਜਾਬ ਦਾ ਜਿਹੜਾ ਹੈਗਾ ਘਾਣ ਕਰਨਾ ਚਾਹੁੰਦੇ ਆ, ਔਰ ਸਾਰਿਆਂ ਤੋਂ ਵੱਡਾ ਇੰਪੈਕਟ ਜਿਹੜਾ ਹੈਗਾ ਖਾਸ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਬੇਜ਼ਮੀਨੇ ਕਿਸਾਨ ਹੈਗੇ ਆ ਜਾਂ ਅਨੁਸੂਚਿਤ ਜਾਤੀ ਦੇ ਲੋਕ ਹੈਗੇ ਆ ਉਹਨਾਂ ਦੇ ਉੱਤੇ ਇੰਪੈਕਟ ਪਏਗਾ, ਕਿਉਂਕਿ ਹੁਣ ਦੇ ਜਿਹੜੇ ਕਾਨੂੰਨ ਦੇ ਮੁਤਾਬਕ ਜਿਹੜੀ ਸ਼ਾਮਲਾਤ ਦੀ ਜ਼ਮੀਨ ਹੈ ਉਹ 'ਚੋਂ 1/3 ਜਿਹੜਾ ਹਿੱਸਾ ਹੈਗਾ ਉਹ ਇਹਨਾਂ ਬੇਜ਼ਮੀਨਿਆਂ ਵਾਸਤੇ ਅਤੇ ਜਿਹੜਾ ਅਨੁਸੂਚਿਤ ਜਾਤੀਆਂ ਵਾਸਤੇ ਰਾਖਵਾਂ ਹੈਗਾ। ਫਿਰ ਜਦੋਂ ਇਹ ਜਾਣੀ ਕਿ PSIC ਨੇ ਜਿਹੜੀ ਜ਼ਮੀਨ ਜਿਹੜੀ ਐਕੁਆਇਰ ਕਰ ਲਈ ਉਸ ਤੋਂ ਬਾਅਦ ਉਹ ਹਿੱਸਾ ਹੀ ਖਤਮ ਹੋ ਜਾਏਗਾ ਔਰ ਪਿੰਡਾਂ ਦਾ ਵਾਤਾਵਰਨ ਤਾਂ ਖਰਾਬ ਹੋ ਹੀ ਹੋਏਗਾ। ਜਿਸੇ ਇੰਪਲਾਈਮੈਂਟ ਦੀ ਗੱਲ ਕਰਦੇ ਨੇ, ਜੇਕਰ ਇਹ ਪੁਰਾਣੀ ਇੰਡਸਟਰੀ ਨੂੰ ਇੱਥੇ ਵਾਪਸ ਨਹੀਂ ਲੈ ਕੇ ਆ ਸਕਦੇ ਤਾਂ ਨਵੀਂ ਇੰਡਸਟਰੀ ਦੀ ਕੀ ਗਰੰਟੀ ਹੈ? ਕਿਉਂਕਿ ਪਿਛਲੇ ਸਮੇਂ 'ਚ ਦੇਖਿਆ ਗਿਆ ਜਿੰਨੀ ਵੀ ਜ਼ਮੀਨ ਐਕੁਆਇਰ ਕੀਤੀ ਜਾਂਦੀ ਹੈ ਇਹ ਜ਼ਮੀਨ ਐਕੁਆਇਰ ਕੀਤੀ ਜਾਂਦੀ ਇੰਡਸਟਰੀ ਵਾਸਤੇ ਜਾਂ ਕਿਸੇ ਹੋਰ ਚੀਜ਼ ਵਾਸਤੇ, ਲੇਕਿਨ ਉਹ ਸਾਲਾਂ ਬੱਧੀ ਖਾਲੀ ਪਈ ਰਹਿੰਦੀ ਹੈ, ਉਸਦੀ ਕੋਈ ਯੂਜ਼ ਨਹੀਂ ਹੁੰਦੀ ਅਤੇ ਬਾਅਦ ਦੇ ਵਿੱਚ ਇਸ ਨੂੰ ਆਪਣੇ ਮਨ ਜਿਹਨੇ ਵਫਾਦਾਂ ਵਾਸਤੇ ਕਿਸੇ ਹੋਰ ਢੰਗ ਲਈ ਵਰਤ ਲਿਆ ਜਾਂਦਾ। ਮੈਂ ਗਰਗ ਸਾਹਿਬ, ਸ਼ਾਇਦ ਤੁਸੀਂ ਹੁਣ ਇਹ ਗੱਲ ਕੀਤੀ ਹੈ, ਤੁਸੀਂ ਚੰਗੀ ਤਰ੍ਹਾਂ ਸਟੱਡੀ ਨਹੀਂ ਕਰਕੇ ਆਏ। ਇਹ ਜਿਹੜੀ ਜ਼ਮੀਨ ਐਕੁਆਇਰ ਹੋਈ ਹੈ ਇਹਦਾ ਮੇਜਰਲੀ ਹੈਗਾ ਆ ਅੰਮ੍ਰਿਤਸਰ ਕੋਲਕਾਤਾ ਇੰਡਸਟਰੀਅਲ ਕੋਰੀਡੋਰ ਦੇ ਤਹਿਤ, ਉਸ ਪ੍ਰੋਜੈਕਟ ਦੇ ਤਹਿਤ। ਹੁਣ ਪੰਜਾਬ ਨੂੰ ਇੰਡਸਟਰੀ ਦੀ ਲੋੜ ਸੀਗੀ ਜੀ, ਜਿਹੜਾ ਫਾਈਨੈਂਸ ਯੂਨੀਅਨ ਫਾਈਨੈਂਸ ਮਿਨਿਸਟਰੀ ਹੈ ਉਹਨਾਂ ਨੇ ਹੁਣ ਅਪਰੂਵਲ ਦਿੱਤਾ ਵੀ ਤੁਸੀਂ ਇਸ ਪ੍ਰੋਜੈਕਟ ਦੇ ਥਰੂ ਨਵੀਂ ਇੰਡਸਟਰੀ ਲਿਆਓ। ਦੂਜੀ ਗੱਲ ਵੀ ਇਹਦੇ ਵਿੱਚ ਜ਼ਿਆਦਾ ਰਕਬੇ ਵਾਲੇ ਜਾਂ ਛੋਟੇ ਰਕਬੇ ਵਾਲੀ ਗੱਲ ਨਹੀਂ ਗੀ, ਉਹ ਜਿੰਨਾ ਜਿਹਦਾ ਜਿੰਨਾ ਸ਼ੇਅਰ ਹੈਗਾ ਆ ਉਹਦੇ ਹਿਸਾਬ ਨਾਲ ਉਹਨੂੰ ਕੰਪਨਸੇਟ ਕੀਤਾ ਜਾਏਗਾ। ਫਾਈਨੈਂਸਸ ਲੈਣੇ ਇਸ ਲਈ ਸਭ ਕੁਝ ਕੀਤਾ ਹੈਗਾ ਜੀ? ਨਹੀਂ, ਫਿਰ ਇੰਡਸਟਰੀ ਹੁਣ ਪੰਜਾਬ ਇਨਵੈਸਟਮੈਂਟ ਸਬਮਿਟ ਹੋ ਰਹੀ ਹੈ ਜੀ, ਉਹ ਇਸੇ ਲਈ ਹੋ ਰਹੀ ਹੈ ਨਾ ਕਿ ਇੰਡਸਟਰੀ ਨੂੰ ਲਿਆ ਦਿੱਤਾ ਜਾਵੇ। ਔਰ ਦੂਜੀ ਗੱਲ, ਪਿਛਲੀ ਸਰਕਾਰ ਨੇ ਵੀ ਬੜੇ MOU ਸਾਈਨ ਕੀਤੇ ਸੀਗੇ। ਦੇਖੋ ਜੀ, ਮੈਂ ਯਾਦ ਕਰਾਂਗਾ ਕਰੋੜ ਪਤਾ ਨਹੀਂ ਕਿੰਨੇ ਕਰੋੜ ਹੈ KP ਜੀ, ਪਿਛਲੀ ਸਰਕਾਰ ਦਾ ਲੇਖਾ ਜੋਖਾ ਉਹਨਾਂ ਨੇ ਦੇਣਾ ਹੈ ਜੀ, ਸਾਡੀ ਅਕਾਊਂਟੇਬਿਲਟੀ ਅੱਜ ਦੀ ਹੈਗੀ ਹੈ ਜੀ। ਤੁਸੀਂ ਹਮੇਸ਼ਾ ਪਹਿਲੀ ਸਰਕਾਰ ਦਾ ਲੇਖਾ ਜੋਖਾ ਦਿੰਦੇ ਰਹੇ, ਹੁਣ ਤੱਕ 3 ਸਾਲ ਤੱਕ। ਦੇਖੋ ਜੀ, ਹੁਣ ਉਹਨਾਂ ਨੇ ਨਹੀਂ ਕੁਝ ਕੰਮ ਕੀਤਾ ਉਹਨਾਂ ਦੀ, ਅਸੀਂ ਕੰਮ ਕਰਕੇ ਪਰਫਾਰਮ ਕਰਨਾ ਚਾਹੁੰਦੇ ਹਾਂ। ਸਰ ਦੇਖੋ, ਇਹ ਤੇ ਅੱਜ ਕਹਿ ਰਹੇ ਨੇ ਕਿ 1000 ਏਕੜ ਜ਼ਮੀਨ ਜਿਹੜੀ ਹੈ ਜਾਂ ਕੋਰੀਡੋਰ ਦੇ ਨਾਲ ਨਾਲ ਲੈਣੀ ਹੈ, ਇਹ ਤੇ ਅੱਜ ਦੀ ਗੱਲ ਹੈਗੀ ਹੈ। ਪਰ ਅਸਲੀਅਤ ਇਹ ਹੈਗੀ ਹੈ ਕਿ ਜਿਹੜੀ ਇਹਨਾਂ ਨੇ PSIC ਜਿਹੜੀ ਬਣਾਈ ਹੈਗੀ ਹੈ, ਜਿਸ ਨੂੰ ਕਿ ਜਿਸ ਦੇ ਨਾਂ ਤੇ ਇਹਨਾਂ ਨੇ ਟ੍ਰਾਂਸਫਰ ਕਰ ਦੇਣਾ, ਕਿਉਂਕਿ ਪਹਿਲਾਂ ਜਿਹੜਾ ਪੰਚਾਇਤੀ ਰਾਜ ਐਕਟ ਸੀ ਉਹਦੇ ਮੁਤਾਬਕ ਜ਼ਮੀਨ ਤਾਂ ਵੇਚੀ ਨਹੀਂ ਜਾ ਸਕਦੀ, ਜ਼ਮੀਨ ਸਿਰਫ ਲੀਜ਼ ਤੇ ਦਿੱਤੀ ਜਾ ਸਕਦੀ ਹੈਗੀ ਹੈ। ਲੇਕਿਨ ਹੁਣ ਤਾਂ ਇਹਨਾਂ ਨੇ ਉਸ ਕਾਨੂੰਨ ਦੇ ਵਿੱਚ ਤਬਦੀਲੀ ਲਿਆ ਕੇ ਉਹ ਜ਼ਮੀਨ ਜਿਹੜੀ ਹੈ 25% ਜਿਹਦੇ ਤੁਸੀਂ ਦਿਖਾ ਰਹੇ ਸੀ, ਤੁਹਾਡੀ ਸਕਰੀਨ ਵੀ ਚੱਲ ਰਹੀ ਸੀ ਕਿ 25% ਯਾਨੀ ਕਿ ਪੈਸਾ ਦੇ ਕੇ ਰਜਿਸਟਰੀ ਹੋ ਜਾਏਗੀ, ਔਰ ਕੱਲ ਨੂੰ PSIC ਇਹ ਕਹਿ ਦੇਵੇ ਮੇਰੇ ਕੋਲ ਤਾਂ ਪੈਸਾ ਹੈ ਨਹੀਂ, ਤੁਸੀਂ ਦੱਸੋ ਪੰਚਾਇਤਾਂ ਕਿੱਥੇ ਜਾਣਗੀਆਂ, ਕਿਸ ਤੋਂ ਉਹ ਪੈਸਾ ਲੈਣਗੇ। ਇੱਕ ਚੀਜ਼ ਹੋਰ ਸਰ, ਲਾਸਟਲੀ ਜਿਹੜਾ ਇਹ ਕਹਿ ਰਹੇ ਨੇ ਇੰਡਸਟਰੀ ਲਿਆਉਣ ਦੀ, ਸਾਰਿਆਂ ਤੋਂ ਵੱਡਾ ਪੱਠਾ ਇਹਨਾਂ ਨੇ ਪੰਜਾਬ ਦੇ ਡੇਅਰੀ ਫਾਰਮ ਦਾ ਬਿਠਾ ਦੇਣਾ, ਜਿਹੜਾ ਪੰਜਾਬ ਦਾ ਸਕਲ ਘਰੇਲੂ ਉਤਪਾਦਨ ਹੈਗਾ ਉਹਦਾ 8% ਹਿੱਸਾ ਜਿਹੜਾ ਹੈਗਾ ਡੇਅਰੀ ਫਾਰਮ ਤੋਂ ਆਉਂਦਾ, ਜਿਹੜਾ ਕਿ ਅਨਆਰਗੇਨਾਈਜ਼ਡ ਹੈ ਮੈਕਸੀਮਮ, ਔਰ ਆਰਗੇਨਾਈਜ਼ ਬਹੁਤ ਘੱਟ ਹੈਗਾ। ਉਹੀ ਲੋਕ ਨੇ ਜਿਹੜੇ ਆਪਣੇ ਪਸ਼ੂ ਰੱਖਦੇ ਆ, ਦੋ ਦੋ ਤਿੰਨ ਤਿੰਨ ਪਸ਼ੂ ਰੱਖਦੇ, ਕਿੱਲਾ ਜਾਂ 2 ਕਿੱਲੇ ਯਾਨੀ ਕਿ ਠੇਕੇ ਤੇ ਲੈ ਕੇ ਸ਼ਾਮਲਾਤ ਜ਼ਮੀਨ ਨੂੰ, ਇਹਨਾਂ ਨੇ ਉਸ ਚੀਜ਼ ਦਾ ਵੀ ਪੱਠਾ ਬਿਠਾ ਦੇਣਾ। ਨਵਾਂ ਰੁਜ਼ਗਾਰ ਤੇ ਆਏਗਾ ਕਿ ਨਹੀਂ ਆਏਗਾ, ਕਿਸ ਚੀਜ਼ ਦੀ ਕੋਈ ਗਰੰਟੀ ਨਹੀਂ ਹੈ। ਮਾਲੀ ਸਾਹਿਬ, ਮੈਂ ਬ੍ਰੇਕ ਤੇ ਜਾਣ ਤੋਂ ਪਹਿਲਾਂ ਇੱਕ ਤੁਹਾਡੇ ਤੋਂ ਛੋਟਾ ਜਿਹਾ ਕਮੈਂਟ ਚਾਹੁੰਦਾ। ਪਿੰਡਾਂ ਵਾਲਾ ਪੰਜਾਬ ਅਸੀਂ ਅਕਸਰ ਕਹਿੰਦੇ ਹਾਂ ਸਾਡਾ ਵਿਰਸਾ ਹੈਗਾ, ਉਸ ਵਿਰਸੇ ਨੂੰ ਢਾਹ ਵੱਜ ਰਹੀ ਹੈ ਜਾਂ ਕੁਝ ਮਸਲਾ ਹੋਰ ਲੱਗਦਾ ਤੁਹਾਨੂੰ? ਨਹੀਂ ਦੇਖੋ ਜੀ, ਅਸਲ ਦੇ ਵਿੱਚ ਇਹ ਆ, ਕੇਂਦਰ ਸਰਕਾਰ ਦੀ ਕਾਂਗਰਸ ਸਰਕਾਰ ਦੀ ਇੱਕ ਕਾਨੂੰਨ ਬਣਿਆ ਹੋਇਆ ਵੀ ਜ਼ਮੀਨ ਆ ਜਿਹੜੀ ਉਹ ਅਕੁਆਇਰ ਕਿਵੇਂ ਕੀਤੀ ਜਾਣੀ ਚਾਹੀਦੀ ਆ। ਉਹ ਜਿਹੜਾ ਕਾਨੂੰਨ ਆ ਜਿਹੜਾ ਕੇਂਦਰ ਦੀ ਕਾਂਗਰਸ ਸਰਕਾਰ ਨੇ ਬਣਾਇਆ, ਉਹਦੀਆਂ ਪ੍ਰੋਵੀਜ਼ਨਾਂ ਨੇ ਵੀ ਤੁਸੀਂ ਕਿਵੇਂ ਮੁਆਵਜ਼ਾ ਦੇਣਾ ਜੇ ਜ਼ਮੀਨ ਆ ਜਿਹੜਾ ਉਹ ਖਰੀਦਣ ਨਾਲ ਅਕੁਆਇਰ ਕਰਨ ਨਾਲ ਜਿਹੜਾ ਬਾਕੀਆਂ 'ਤੇ ਅਸਰ ਪੈਂਦਾ, ਉਹਦੀ ਅਸੈਸਮੈਂਟ ਵੀ ਕਰਨੀ ਆ, ਉਜਾੜਾ ਭੱਤਾ ਵੀ ਦੇਣਾ। ਹੁਣ ਪੰਜਾਬ ਸਰਕਾਰ ਦਾ ਹਾਲ ਇਹ ਆ ਵੀ ਨੰਗ ਪੁੱਤ ਚੋਰਾਂ 'ਚ ਖੇਡੇ, ਇਹਨਾਂ ਕੋਲ ਨਾ ਪੈਸੇ ਨੇ ਨਾ ਇਹਨਾਂ ਨੂੰ ਕੋਈ ਹੋਰ ਦੇ ਰਿਹਾ, ਇਸ ਕਰਕੇ ਇਹਨਾਂ ਨੇ ਆਪਣੇ ਬਣਾਏ ਹੋਏ ਕਾਨੂੰਨ ਨੂੰ ਉਲੰਘ ਕੇ ਇਹ ਜਿਹੜਾ ਨਵਾਂ ਫਾਰਮੂਲਾ ਲਿਆਂਦਾ ਜ਼ਮੀਨ ਨੂੰ ਅਕੁਆਇਰ ਕਰਨ ਦਾ, ਜ਼ਮੀਨ ਦੀ ਮਾਲਕੀ ਦੇ ਹੱਕ ਹਥਿਆਉਣ ਦਾ, ਇਹਨੇ ਪਿੰਡਾਂ 'ਚ ਤਬਾਹੀ ਮਚਾਉਣੀ ਹੈ, ਵੱਡੀ ਪੱਧਰ 'ਤੇ ਨੁਕਸਾਨ ਕਰਨਾ ਕਿਸਾਨਾਂ ਦਾ ਨਹੀਂ, ਸਾਰੇ ਪਿੰਡ ਉਜਾੜੇ ਵੱਲ ਜਾਣਗੇ, ਪਿੰਡ ਬਿਲਕੁਲ ਉਜਾੜੇ ਵੱਲ ਜਾਣਗੇ ਜੀ। ਇਹਦੇ ਵਿੱਚ ਕੋਈ ਗੱਲ ਸੁਣੋ, ਜਦੋਂ ਤੁਸੀਂ ਸਾਂਝੀ ਜਿਹੜੀ ਜ਼ਮੀਨ ਆ
जिदे नाल पिंड दे विकास कार्ज भी होने ने जे पिंड दे विच कोई सांझी गल करनी आ धर्मशाला बनाउणी आ जां कोई होर चीज बनाउणी आ मैं छोटा जिहा ब्रेक लैणा ब्रेक तो वापस आऊंगा पिंडां दीआं सांझां तां पहलां टुट चुकियां हैगियां ते हुण सांझी जमीन भी टुट जावेगी ब्रेक तो वापस आ के इह सवाल होवेगा इह सांझा खत्म करके हुण सरकारां करना की चाहुंदियां हैगियां सरकार दे तरफ ते जाइए संती घराणियां नूं देख के उह पिंडां दा विकास किवें करवा सकणगियां जदों पिंडां दे जथेबंदियां नाल गल करदे हो कहिंदे विकास नहीं विनाश हो रिहा हैगा सवाल बहुत महत्वपूर्ण हैगा ते पिंडां वाला पंजाब जिथे वसदा है वह सुने जरूर ये डिबेट डॉक्टर गर्ग तो इस तो बाद वापस आऊँगा ब्रेक तो बाद पूछूंगा शामलड़ जमीन के नाल केड़ा संकट हल हो जा रहा या संकट खड़ा हो जा रहा ब्रेक तो वापस आ रहा सवाल क्यों पूछ रहे पंजाब विल्स कॉमन लैंड्स रेगुलेशन रूल्स 1964 में सोध की गई है तो सवाल क्यों पूछा जा रहा शामलड़ जमीन मतलब पंजाब सरकार के फैसले ना किस के हकों से डाका बच रहा है डॉक्टर गर्ग तुम अक्सर इस डिबेट के बह के चिंता चुंद रहे हैं चाहे मनरेगा का जिक्र हो चाहे ग्राम सभावां का जिक्र हो सरकार के इस फैसले नूं कोई चैलेंज कर सकता बिल्कुल पहली गल यह है मैं थोड़े जे बेसिक तत्व दसना चाहाँगा विलेज कॉमन लैंड एक्ट 1968 का बनया हुआ है तो आप कह दीए भी 58 साल हो गए उदों तो कुछ नहीं पर हुण इह उसनूं उहदे अंडर जिहड़े रूल ने 1964 दे 1964 दे एक्ट च लिखिआ वी जमीन जिहड़ी सांझी है वह किन्ना किन्ना कम्मां वास्ते वरती जा सकदी है किवें उह सिर्फ लीज़ दित्ती जा सकदी बेची जा ही नहीं सकदी बिना खास परमिशन दे उह परमिशन दे कहां लैवल ने वी कौन परमिशन दे सकदा की कर सकदा पर इहनां ने उह रूलां च चेंज करके एक्ट जे खड़ा रूलों च तब्दीली करके 12B पा के वो जो क्योंकि साढ़े मैनू लगता भी साडा सियासदान ना कद बुद्धा भी छोटा हो जा रहा वो जो मर्जी जिदा की गल इधर उधर की ला दो चल चल लैंदा दूजी गल की कर रहे हैं भी 1,57,000 एकड़ जमीन है पंजाब कॉमन लैंड है जी विलेज कॉमन लैंड वो 20,000 एकड़ तो धक्के दबी हुई है वो तो इन्हें खाली नहीं करा सके जी कहें भी पिछली सरकार वे भी उन्होंने भी हाँ उदों भी चक्या 35,000 करोड़ जी जमीन है एकड़ सॉरी जमीन जी है ये जमीन ये बेच के की करना चाहते हैं कोरीडोर की गल करिए चार पिंड ने सेरा सेरी इन्हें 1,000 एकड़ जमीन है एक की 450 दूजी 168 दो है एक की 168 है एक की 47 एकड़ है ये इन्हों की है ये जोड़ा इस तरह का करके ये कहें असं रुजगार पैदा करेंगे मैं पहली गल इस जाना कि रुजगार पैदा करेंगे जे सांझी जमीन अवेलेबल आया तो उस मनरेगा दे जिहड़ी तां दिहाड़ी 28 लाख परिवारों मनरेगा दे रुजगार मिलने से आंगनबाड़ी दे सेंटर बना दो स्कूलों दीआं चार दीवारियां बना दो पानी का प्रबंध कर दो टोबियां का प्रबंध कर दो शमशान घाटां का प्रबंध कर दो पुलियां बना दो रस्ते बना दो जंगल लगा दो दरख्त लगा दो बड़ा कुछ हो सकता सी वो सारा बंद हो जाएगा क्योंकि जमीन ही नहीं है करना की है दूजा की कर रहे हैं दूजा उस दे पंजाब दे विच 75,000 बंदे नूं वाइट कॉलर जॉब मिलना सी मनरेगा दे तहत जे वो 28 लाख कार्ड बनया होवे उस मेट होने ने उहदे च होर सर्वेयर होने ने बहुत कुछ सो वो नहीं दे रखे पटवारी सैकटरी नहीं समझे असि की करिए हद तो यह है ना मंत्री जो बहुत तकड़ा है सो इस करके एक तो यह है कि यह लैंड जब खुसेगी माजी साहब ने कुछ गलत किया देखो की फर्क पेगा ये लैंड कादे वास्ते है एक प्राइमरी स्कूल है उन्होंने कहें जी असं हाई स्कूल बनाना है तो वो वास्ते जगह ज़्यादा चाहिए है जगह उसे शामलैट लाइन ही दी जाती है साढ़े पिंड च भी 5 एकड़ दी जी 10 एकड़ दी जी आंगनबाड़ी सेंटर नवा खुलना है 2 बनाने ने पिंड च कोई तुम्हें वेटरनरी सेंटर बनाना है तुम्हें कोई धर्मशाला बनानी है तुम्हें कोई पंचायत घर बनाना है वो थोड़े को जमीन ही नहीं है दूजी गल जे उन्होंने रिपेयर उन्होंने मेनटेनेंस करनी है वो वास्ते ही पैसा वो शामलाट जमीन तो आना है पहले मैं पिंड की सांझी गल की गल करदा वह नुकसान होना है तो तीजी गल उस आमदन के नाल तुसी जे कोई माड़ी मोटी राहत देनी है पिंड के लोगों को होर वह भी तुसी उस विच देनी है वो थोड़े सारे सासे खत्म हो गए वो खोले तो बहाने नाल खोले एक तो यही होएगा दूजे दे विच जिहड़े बेजमीने ने उन्हां दा 33% हिस्सा कि उन्होंने बोली तो जमीन मिले वो खेती करते हैं और बेजमीन है किसान ये तो शेड्यूल कास्टा की गल करता मैं दलतों की किसान भी बेजमीने ने 1,35,000 एकड़ के 1,00,000 एकड़ जमीन जी है तकरीबन 90,000 एकड़ वो किसान जोड़ा गरीब किसान है वो ठेके से लैके कर रहा है जब वो ठेके से लैन सांझी जमीन घट गई तो जी प्राइवेट जमीन लेगा वह ठेका बढ़ जाएगा
ਉਹਦੀ ਆਮਦਨ ਘਟੇਗੀ ਉਹ ਮਾਰਿਆ ਜਾਏਗਾ। ਇਹ ਤਾਂ ਕਹਿੰਦੇ ਰੁਜ਼ਗਾਰ ਦੇਵਾਂਗੇ ਰੁਜ਼ਗਾਰ ਸਾਹਿਬ ਜਿਹੜੀ ਸਰਕਾਰੀ ਜ਼ਮੀਨ ਆ ਰਿਹਾ ਮੰਗੜ ਸਾਹਿਬ ਆ ਰਿਹਾ ਤੁਹਾਡੇ ਕੋਲ ਆ ਰਿਹਾ ਮੈਂ ਗੱਲ ਗੱਲ ਤੌਰ ਤੇ ਬਾਹਰ ਕੱਢਦਾ ਹੁੰਦਾ ਵਿੱਚ ਵਿਚਾਲੇ ਹਰ ਬੰਦੇ ਨਹੀਂ ਟੋਕੀ ਤੁਸੀਂ ਆਪਣਾ ਆਰਗੂਮੈਂਟ ਕੰਪਲੀਟ ਕਰੋ ਤੁਸੀਂ ਮੈਂ ਕਰ ਰਿਹਾ ਪਰ ਇਹਨਾਂ ਨੂੰ ਟੋਕਣ ਤੋਂ ਨਾ ਰੋਕੋ ਹਰ ਇੱਕ ਨੂੰ ਟੋਕੀ ਮੰਗੜ ਸਾਹਿਬ ਆ ਰਿਹਾ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹਰੇਕ ਦੇ ਅਮਗਲ ਖੜੀ ਕਰ ਦਿੰਦੇ ਨੇ ਮੈਂ ਦਿਨਾ ਜਵਾਬ ਇਸ ਗੱਲ ਦਾ ਅਗਲੀ ਗੱਲ ਇਹ ਕਹਿੰਦੇ ਅਸੀਂ ਰੁਜ਼ਗਾਰ ਪੈਦਾ ਕਰਾਂਗੇ ਪੰਜਾਬ ਦੇ ਵਿੱਚ ਸੈਂਸਸ ਦੇ ਡਾਟੇ ਨੇ ਕਿਤਾਬਾਂ 'ਚ ਛਪੇ ਹੋਏ ਨੇ ਸਰਕਾਰ ਦੇ 98.5 ਲੱਖ ਵਰਕਫੋਰਸ ਹੈ ਉਹਦੇ 'ਚੋਂ 35.7 ਲੱਖ ਵਰਕਫੋਰਸ ਹੈ ਜਿਹੜੀ ਉਹ ਕਦੀ ਖੇਤੀ 'ਚ ਲੱਗੀ ਹੋਈ ਹੈ ਉਹ 'ਚੋਂ 19 ਲੱਖ ਕਿਸਾਨ ਹੈ ਕਿਸਾਨੀ ਵਾਲਾ ਖੁਦ ਕਾਸ਼ਤਕਾਰ ਹੈ ਅਤੇ 16.5 ਲੱਖ 16.7 ਲੱਖ ਹੈ ਜਿਹੜਾ ਉਹ ਦਿਹਾਤੀ ਮਜ਼ਦੂਰ ਹੈ ਇਹ ਕਹਿੰਦੇ ਅਸੀਂ ਰੁਜ਼ਗਾਰ ਦੇਵਾਂਗੇ ਖੇਤੀ ਸਭ ਤੋਂ ਜ਼ਿਆਦਾ ਰੁਜ਼ਗਾਰ ਦੇ ਰਹੀ ਹੈ ਉਹਨੂੰ ਹੀ ਖਤਮ ਕਰ ਰਹੇ ਨੇ ਅਸੀਂ ਇੰਡਸਟਰੀ ਲਿਆਵਾਂਗੇ ਜੀ ਅਸੀਂ ਇੰਡਸਟਰੀ 'ਚ ਕੀ ਹੈ ਅੱਗੇ ਲਾਸਟ ਗੱਲ ਮੈਂ ਕਹਿਣਾ 25% ਉਦੋਂ ਅੱਗੇ ਮੈਂ ਦੱਸਾਂਗਾ ਵੀ ਹੋਰ ਕੀ ਕਰ ਰਹੇ ਨੇ ਅਗਲੇ 25% ਪੈਸਾ ਆ ਜੂਗਾ ਬਾਕੀ ਪੈਸਾ PSIC ਕੋਲ ਹੋਣਾ ਹੀ ਨਹੀਂ ਬੈਂਕਾਂ ਤੋਂ ਲੋਨ ਲਵਾਂਗੇ ਜੀ ਤੁਸੀਂ ਹੱਦ ਇਹ ਹੈ ਜਿਹੜੀ ਇਹ ਗੱਲ ਕਰ ਦਿੰਦੇ ਦੇ ਦੇਣ ਜਵਾਬ ਕਹਿੰਦੇ ਜੀ ਜਿਹੜਾ ਉੱਥੇ ਲੀਜ਼ ਹੋਲਡਰ ਆ ਆਲਰੇਡੀ ਉਹਦੀ ਜ਼ਮੀਨ ਕਿਉਂਕਿ ਖੁਸ਼ਕੀ ਸਾਂਝੀ ਤਾਂ ਪੰਚਾਇਤ ਮੁੜ ਲੈ ਕੇ ਜ਼ਮੀਨ ਉਹਨੂੰ ਲੀਜ਼ 'ਤੇ ਦੇ ਦਿਓ ਉਹ ਮੂਰਖੋ ਤੁਸੀਂ ਜ਼ਮੀਨ ਉਹਦੀ ਖੋਲ੍ਹੀ ਸਸਤੇ ਪਾ ਤੇ ਖੋਲ੍ਹੀ ਉਹਨੂੰ ਚੌਥਾ ਹਿੱਸਾ ਪੈਸੇ ਦਿੱਤੇ ਨੇ ਉਦੋਂ ਮੁੜ ਕੇ ਕਹਿੰਦੇ ਤੁਸੀਂ ਬਾਜ਼ਾਰ 'ਚੋਂ ਮੁੱਲ ਲੈ ਕੇ ਉਹਨੂੰ ਜ਼ਮੀਨ ਲੀਜ਼ ਲੈਣ ਦਿਓ ਹੱਦ ਹੋ ਗਈ ਹੈ ਇਹ ਗਿਆਨ ਹੈ ਇਹਨਾਂ ਦਾ ਮੰਗੜ ਸਾਹਿਬ ਸਵਾਲ ਇਹ ਆ ਤੁਸੀਂ ਕਿਸਾਨੀ ਦੇ ਲਈ ਐਲਾਨ ਕਰਕੇ ਵੋਟਾਂ ਲਈਆਂ ਸੀਗੀਆਂ ਹਾਂਜੀ ਕਿਸਾਨੀ ਕਰਜ਼ਾ ਮਾਫ਼ ਕਰਨਾ ਖੇਤੀ ਕਰਜ਼ਾ ਉਹਨੂੰ ਤੁਸੀਂ ਪਰਿਭਾਸ਼ਾ ਬਦਲਤੀ ਆਪਦੀ ਕਿਸਾਨੀ ਕਰਜ਼ਾ ਜਾਂ ਖੇਤੀ ਕਰਜ਼ਾ ਤੁਸੀਂ ਉਸ ਤਰੀਕੇ ਨਾਲ ਉਸ ਨੂੰ ਅਲੈਬੋਰੇਟ ਕਰਤਾ ਪਰ ਸਵਾਲ ਇਹ ਹੁਣ ਇਹ ਹੈਗਾ ਤੁਸੀਂ ਤਾਂ ਖੁਦ ਕਿਸਾਨੀ ਦਾ ਉਜਾੜਾ ਕਰਨ ਨੂੰ ਤਿਆਰ ਬੈਠੇ ਹੋ ਖੇਤ ਮਜ਼ਦੂਰਾਂ ਨੂੰ ਤੁਸੀਂ ਖਤਮ ਕਰਨ ਵਿੱਚ ਲੱਗੇ ਹੋ ਖੁਦਕੁਸ਼ੀਆਂ ਪਹਿਲਾਂ ਹੀ ਹੋ ਰਹੀਆਂ ਪੰਜਾਬ ਦੇ ਵਿੱਚ ਸਾਂਝੀਵਾਲ ਤਾਂ ਤੁਸੀਂ ਹੋਕਾ ਦਿੰਦੇ ਹੋ ਬਾਬੇ ਨਾਨਕ ਦਾ ਪ੍ਰਕਾਸ਼ ਪੁਰਬ ਅਸੀਂ ਮਨਾ ਰਹੇ ਹਾਂ ਸਾਂਝੀਵਾਲ ਤਾਂ ਸੁਨੇਹਾ ਦੇ ਰਹੇ ਹਾਂ ਅਸੀਂ ਅਤੇ ਸਾਂਝੀ ਜ਼ਮੀਨ ਆ ਉਹ 'ਤੇ ਡਾਕਾ ਮਾਰ ਰਹੇ ਹਾਂ ਦੇਖੋ ਜੀ KP ਜੀ ਪਹਿਲਾਂ ਤਾਂ ਮੈਂ ਮਲਵਿੰਦਰ ਜੀ ਦੀ ਗੱਲ ਦਾ ਥੋੜ੍ਹਾ ਜਿਹਾ ਇੱਕ ਇਹਨਾਂ ਦਾ ਆਨਸਰ ਦਊਂਗਾ ਫਿਰ ਗਰਗ ਸਾਹਿਬ ਦੀ ਤਾਂ ਫਿਰ ਤੁਹਾਡੀ ਦਾ ਮਲਵਿੰਦਰ ਜੀ ਜਿਹੜਾ ਇਹ ਨਵਾਂ ਪ੍ਰਪੋਜ਼ ਕੀਤਾ ਗਿਆ ਹੈਗਾ ਇਹਦੇ ਵਿੱਚ ਤੁਸੀਂ ਜ਼ਿਕਰ ਕੀਤਾ ਲੈਂਡ ਐਕੁਜੀਸ਼ਨ ਰੀਹੈਬ ਅਤੇ ਰੀਸੈਟਲਮੈਂਟ ਐਕਟ 2013 ਦਾ ਹਵਾਲਾ ਦਿੱਤਾ ਇਹਦੇ ਵਿੱਚ ਆਪਸ਼ਨ ਹੈ ਜੇ ਕੋਈ ਇੱਦਾਂ ਪੇਮੈਂਟ ਲੈਣਾ ਚਾਹੁੰਦਾ ਆ ਠੀਕ ਹੈ ਉਹਨੂੰ ਉੱਦਾਂ ਵੀ ਮਿਲਣੀ ਹੈ ਠੀਕ ਹੈ ਸੋ ਇਹ ਤੁਹਾਨੂੰ ਮੈਂ ਥੋੜ੍ਹਾ ਦੱਸਣਾ ਚਾਹੁੰਦਾ ਦੂਜੀ ਗੱਲ ਗਰਗ ਸਾਹਿਬ ਨੇ ਕਿਹਾ ਗਰਗ ਸਾਹਿਬ ਇੱਦਾਂ ਆ ਵੀ ਤੁਸੀਂ ਇੱਕ ਪੁਆਇੰਟ ਰੇਜ਼ ਕੀਤਾ ਉਹਦੇ 'ਚੋਂ ਮੈਂ ਇੱਕ ਪੁਆਇੰਟ ਕਾਫੀ ਪੁਆਇੰਟ ਰੇਜ਼ ਕੀਤੇ ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਵੀ ਜਿਹੜੀ ਤੁਸੀਂ ਗੱਲ ਕੀਤੀ ਵੀ ਠੇਕੇ 'ਤੇ ਲੈਂਦੇ ਆ ਜਿਹੜੀ ਪ੍ਰਾਈਵੇਟ ਲੈਂਡ ਠੇਕੇ 'ਤੇ ਲੈਂਦੇ ਮੈਂ ਖੁਦ ਕਾਸ਼ਤਕਾਰ ਹਾਂ ਜੀ ਮੈਂ ਖੇਤੀ ਕਰਦਾ ਉਹਦਾ ਠੇਕਾ ਇੰਨਾ ਹਾਈ ਨਹੀਂ ਹੁੰਦਾ ਜਿੰਨਾ ਸ਼ਾਮ ਲਾੜਦੀ ਦਾ ਠੇਕਾ ਹਾਈ ਚੱਲ ਜਾਂਦਾ ਬੋਲੀ ਲੱਗਦੀ ਹੈ ਜੀ ਔਰ ਇਹਨੂੰ ਕੈਟਾਗਰਾਈਜ਼ ਕੀਤਾ ਗਿਆ ਦੂਜੀ ਗੱਲ ਤੁਸੀਂ ਇਹ ਕਿਉਂ ਸੋਚ ਕੇ ਚੱਲਦੇ ਹੋ ਵੀ ਸਾਰੀ ਹੀ ਸ਼ਾਮ ਲਾਟ ਅਸੀਂ ਗਵਰਨਮੈਂਟ ਐਕੁਆਇਰ ਕਰਨ ਲੱਗੀ ਹੈ ਸਾਰੀ ਸ਼ਾਮ ਲਾਟ ਤਾਂ ਨਹੀਂ ਲੈਣ ਲੱਗੇ ਜਿੰਨੀ ਕੁ ਇੰਡਸਟਰੀ ਦੀ ਰਿਕੁਆਇਰਮੈਂਟ ਆਊਗੀ ਉਹਦੇ ਹਿਸਾਬ ਨਾਲ ਹੀ ਲਈ ਜਾਣੀ ਹੈਗੀ ਇੰਨੀ ਕੋਈ ਮੂਰਖ ਨਹੀਂ ਹੁੰਦਾ ਹੈਗਾ ਜੀ ਔਰ ਰਹੀ ਮਨਰੇਗਾ ਦੀ ਗੱਲ ਦੇਖੋ ਇੰਪਲੋਇਮੈਂਟ ਜੇ ਤੁਸੀਂ ਗੱਲ ਕੀਤੀ ਇੰਪਲੋਇਮੈਂਟ ਨੋ ਡਾਊਟ ਪੰਜਾਬ ਇੱਕ ਕ੍ਰਿਸ਼ੀ ਹਿੰਦੁਸਤਾਨ ਇੱਕ ਕ੍ਰਿਸ਼ੀ ਪ੍ਰਧਾਨ ਦੇਸ਼ ਹੈਗਾ ਇਹਦੇ 'ਚ ਕੋਈ ਦੋ ਰਾਏ ਨਹੀਂ ਗਏ ਔਰ ਕ੍ਰਿਸ਼ੀ ਸਾਡਾ ਜਿਹੜਾ ਮੇਨ ਰੁਜ਼ਗਾਰ ਹੈਗਾ ਉਹਦੇ ਕਰਕੇ ਸਾਡੇ ਤਾਂ ਰਿਸੈਸ਼ਨ ਦਾ ਵੀ ਫਰਕ ਨਹੀਂ ਪੈਂਦਾ ਬਟ ਉਸ ਤੋਂ ਇਲਾਵਾ ਜਿਹੜੀ ਸਾਡੀ ਜਿਹੜੀ ਸਾਡੀ ਅੱਜ ਦੀ ਡਿਮਾਂਡ ਹੈਗੀ ਆ ਉਹ ਇਹ ਹੈ ਵੀ ਸਾਡੇ ਲੋਕ ਸ਼ਹਿਰਾਂ 'ਚ ਨਾ ਜਾਣ ਕੁਛ ਛੋਟੇ ਮੋਟੇ ਕਾਰਖਾਨੇ ਠੀਕ ਹੈ ਪਿੰਡਾਂ ਦੇ ਵਿੱਚ ਆ ਕੇ ਲੱਗਣ ਜਿੱਥੇ ਹੁਣ ਮੈਂ ਇੱਕ ਉਦਾਹਰਣ ਦਊਂਗਾ ਉੱਤਰਾਖੰਡ ਦੀ ਉਹਨਾਂ ਨੇ ਕੀ ਕੀਤਾ ਹੈ ਵੀ ਜੇ ਇਸ ਏਰੀਏ ਦੇ ਵਿੱਚ ਕੋਈ ਇੰਡਸਟਰੀ ਲੱਗਦੀ ਹੈ ਉਹਨਾਂ ਦੇ ਇੱਕ ਗਵਰਨਮੈਂਟ ਨੇ ਇੱਕ ਲਾਅ ਪਾਸ ਕੀਤਾ ਵੀ ਉਸ ਏਰੀਏ ਦੇ ਹੀ ਜਾਂ ਉਸ ਸਪੈਸੀਫਿਕ ਪਿੰਡ ਦੇ ਹੀ ਇੰਨੇ ਲੋਕਾਂ ਨੂੰ ਇੰਪਲੋਇਮੈਂਟ ਦੇਣੀ ਹੈ ਅਤੇ ਲਾਈਕਵਾਈਜ਼ਲੀ ਜੇ ਉਸੇ ਪਿੰਡ ਦੇ ਲੋਕਾਂ ਨੂੰ ਇੰਪਲੋਇਮੈਂਟ ਅਸੀਂ ਵੀ ਦੇਵਾਂਗੇ ਤਾਂ ਇੰਪਲੋਇਮੈਂਟ ਓਪਰਚੁਨਿਟੀਜ਼ ਤਾਂ ਵਧਣਗੀਆਂ ਠੀਕ ਹੈ ਔਰ ਮਨਰੇਗਾ ਦੀ ਗੱਲ ਸਾਰੀ ਲੈਂਡ ਤਾਂ ਨਹੀਂ ਅਸੀਂ ਲੈਂਡ ਜਿੰਨੀ ਤੁਸੀਂ 1,00,000 ਏਕੜ ਕਰਤੀ ਅਸੀਂ ਸਾਰੀ ਤਾਂ ਨਹੀਂ ਲੈਣ ਲੱਗੇ ਜੀ ਜਿੰਨੀ ਇੰਡਸਟਰੀ ਲਈ ਥੋੜ੍ਹੀ ਬਹੁਤ ਰਿਕੁਆਇਰਮੈਂਟ ਹੈ ਹੋ ਸਕਦਾ ਕਿ ਬਹੁਤ ਘੱਟ ਇੰਡਸਟਰੀ ਆਵੇ ਹੋ ਸਕਦਾ ਚੰਗਾ ਹੁੰਗਾਰਾ ਮਿਲ ਜਾਏ ਔਰ ਜਿਹੜੀ ਤੁਸੀਂ ਇਹ ਲੀਜ਼ ਦੀ ਗੱਲ ਕਰਦੇ ਹੋ ਉਹਦਾ ਇੱਕ ਟੈਕਨੀਕਲ ਫਲੋਜ਼ ਇਹ ਹੈ ਕਿ ਜੇ ਤੁਸੀਂ 33 ਈਅਰਸ ਦੀ ਲੀਜ਼ ਲੈਂਦੇ ਹੋ ਕਿ ਜਿਹਨੇ ਇੰਡਸਟਰੀ ਸੈਟਅਪ ਕਰਨੀ ਹੁੰਦੀ ਆ ਉਹਨੂੰ ਬੈਂਕ ਵੀ 33 ਈਅਰਸ ਦੀ ਲੀਜ਼ ਲਈ ਲੋਨ ਨਹੀਂ ਦਿੰਦਾ ਹੈਗਾ ਠੀਕ ਮਾਲੀ ਜਿਹਨੇ ਇਨਵੈਸਟਮੈਂਟ ਕਰਨੀ ਹੈ ਮਾਲੀ ਸਾਹਿਬ ਜੀ ਸਵਾਲ ਬੈਂਕਾਂ ਦਾ ਵੀ ਆ ਗਿਆ ਬੈਂਕਾਂ ਤੇ ਕਿੰਨਾ ਭਰੋਸਾ ਕੀਤਾ ਜਾਵੇ ਤੁਹਾਡੇ ਸਾਹਮਣੇ ਹੈ ਜੀ ਹਾਂ ਕਾਨੂੰਨ ਇਹ ਨਵੇਂ ਆ ਰਹੇ ਨੇ ਵੀ ਜੇ ਜਿਹੜਾ ਬੈਂਕ ਡੁੱਬ ਗਿਆ 1,00,000 ਰੁਪਏ ਤੋਂ ਵੱਧ ਤੁਹਾਨੂੰ ਵਾਪਸੇ ਨਹੀਂ ਕਰੂਗਾ ਜੀ ਉਹ ਅਤੇ ਫਿਰ ਇਹ ਤਾਂ ਕਹਿੰਦੇ ਬੈਂਕਾਂ ਕੋਲ FD ਕਰਾ ਲਓ ਦੇਖੋ ਇਹ ਕਹਿਣ ਦੇ ਮੈਨੂੰ ਇੱਕ ਚੀਜ਼ ਸਮਝ ਨਹੀਂ ਆ ਰਹੀ ਇੱਕ ਪਾਸੇ ਕਹ ਰਹੇ ਆ ਇਕਨੋਮੀ ਦੇ ਵਿੱਚ ਸਾਡਾ ਸਭ ਕੁਝ ਇਹ ਆ ਰਿਹਾ ਇੱਕ ਪਾਸੇ ਅਸੀਂ ਬੈਂਕਾਂ ਤੇ ਭਰੋਸਾ ਕਰਦੇ ਪਏ ਆ ਬੈਂਕਾਂ ਤੇ ਹੁਣ ਭਰੋਸਾ ਕਰੀਏ ਸਰਕਾਰ ਤੇ ਭਰੋਸਾ ਕਰੀਏ ਪਿੰਡਾਂ ਦੀਆਂ ਪੰਚਾਇਤਾਂ ਤੇ ਭਰੋਸਾ ਕਰੀਏ ਕਿਹਨਾਂ ਤੇ ਭਰੋਸਾ ਕਰੀਏ ਦੇਖੋ ਆਖਰ ਦੇ ਵਿੱਚ ਤੁਹਾਨੂੰ ਲੋਕਾਂ ਤੇ ਭਰੋਸਾ ਕਰਨਾ ਪੈਣਾ ਹਾਂ ਗ੍ਰਾਮ ਸਭਾ ਤੇ ਪਿੰਡ ਦੇ ਲੋਕਾਂ ਤੇ ਭਰੋਸਾ ਕਰਨਾ ਪੈਣਾ ਉਹ ਸਭ ਤੋਂ ਵੱਧ ਬੈਟਰ ਜੱਜ ਨੇ ਵੀ ਸਾਡੇ ਲਈ ਗ੍ਰਾਮ ਸਭਾ ਕਿੰਨੀਆਂ ਸਰਗਰਮ ਹੈਗੀਆਂ ਮਾਲੀ ਸਾਹਿਬ ਹੋਣਾ ਪੈਣਾ ਜਦੋਂ ਪਿੰਡ ਦੀ ਜ਼ਮੀਨ ਖੁਸ ਰਹੀ ਆ ਨਾ
ਉਹਨਾਂ ਕੋਲੇ ਸਰਗਰਮ ਹੋਏ ਬਿਨਾਂ ਕੋਈ ਚਾਰੇ ਹੀ ਨਹੀਂ। ਪੰਚਾਇਤਾਂ ਹੁਣ ਪਿੰਡਾਂ ਦੀਆਂ ਨਹੀਂ ਰਹੀਆਂ, ਸਿਆਸੀ ਪਾਰਟੀ ਦੀਆਂ ਪੰਚਾਇਤਾਂ ਬਣ ਗਈਆਂ, ਇਹਨਾਂ ਨੇ ਸਿਆਸੀ ਪਾਰਟੀਆਂ ਅਨੁਸਾਰ ਫੈਸਲੇ ਕਰਨ ਦੇ ਨੇ। ਇਸ ਕਰਕੇ ਲੋਕਾਂ ਦਾ ਜਦੋਂ ਆਹ ਡਾਕਾ ਵੱਜਿਆ ਉਹਨਾਂ 'ਤੇ, ਉਹਨਾਂ ਨੂੰ ਇਕੱਠੇ ਹੋਣਾ ਪੈਣਾ ਕੇ ਪੀ ਜੀ, ਜੋ ਸਾਰੇ ਅਖਬਾਰ 'ਚ ਮੀਡੀਆ ਚਰਚਾ ਚੱਲ ਰਹੀ ਆ, ਪਿੰਡ ਪਿੰਡ ਚਰਚਾ ਹੀ ਚੱਲ ਰਹੀ ਆ ਵੀ ਹਾਂ ਜ਼ਮੀਨ ਨਹੀਂ ਜਾਣ ਦੇਵਾਂਗੇ। ਹੁਣ ਕਹਿੰਦੇ ਜਿੰਨੀ ਲੋੜ ਹੋਊ ਅਸੀਂ ਲੈ ਲਾਂਗੇ ਜੀ। ਤੁਸੀਂ ਘਰਾਹ ਤਾਂ ਖੋਲ੍ਹਤਾ ਨਾ ਜੀ, ਕਾਨੂੰਨ 'ਚ ਇੱਕ ਜ਼ਮੀਨ ਵੇਚਣ ਦਾ ਇੱਕ ਸਿਸਟਮ ਬਣਾਤਾ ਜਿਹਦਾ ਜਿੱਥੇ ਮਰਜ਼ੀ ਤੁਸੀਂ ਡਾਕਾ ਮਾਰ ਲਓ। ਮੈਂ ਸਵਾਲ ਡਾਕਟਰ ਗਰਗ ਨੂੰ ਕੀਤਾ, ਇਹਨੂੰ ਚੈਲੇਂਜ ਕੀਤਾ ਜਾ ਸਕਦਾ? ਬਿਲਕੁਲ ਕਰਿਆ ਜਾ ਸਕਦਾ। ਕਿੱਥੇ ਚੈਲੇਂਜ ਕੀਤਾ ਜਾ ਸਕਦਾ? ਨਹੀਂ ਦੇਖੋ, ਦੋ ਤਰ੍ਹਾਂ ਦੇ, ਇੱਕ ਤਾਂ ਇਹਦਾ ਕਾਨੂੰਨੀ ਪੱਖ ਆ, ਕਾਨੂੰਨੀ ਪੱਖ ਦੇ ਵਿੱਚੋਂ ਇਹਨੂੰ ਕਾਨੂੰਨੀ ਜਾਣਕਾਰ ਦੱਸ ਸਕਦੇ ਨੇ। ਪਰ ਜੇ ਗ੍ਰਾਮ ਸਭਾ ਮਤਾ ਪਾ ਦੇ ਵੀ ਸਾਡੇ ਪਿੰਡ ਦੀ ਜ਼ਮੀਨ ਵੇਚਣ ਦਾ ਪੰਚਾਇਤ ਨੂੰ ਕੋਈ ਹੱਕ ਨਹੀਂ, ਗ੍ਰਾਮ ਸਭਾ ਫੈਸਲਾ ਕਰੂ, ਇਹਨੂੰ ਕੋਈ ਚੈਲੇਂਜ ਨਹੀਂ ਕਰ ਸਕਦਾ। ਉਦਾਹਰਣਾਂ ਨੇ ਬਾਹਰਲੇ ਸੂਬਿਆਂ ਦੀਆਂ, ਬਦੰਤ ਵਾਲਿਆਂ ਨੇ ਜ਼ਮੀਨਾਂ ਲਈਆਂ ਸੀ, ਸੁਪਰੀਮ ਕੋਰਟ ਤੱਕ ਗਿਆ, ਗ੍ਰਾਮ ਸਭਾਵਾਂ ਨੇ ਮਤਾ ਪਾ ਕੇ ਜ਼ਮੀਨ ਇੱਕ ਵਾਰ ਨਹੀਂ, 13,000 ਤੋਂ ਉੱਪਰ ਗ੍ਰਾਮ ਪੰਚਾਇਤਾਂ ਹੈਗੀਆਂ, ਸਰਕਾਰ ਦਾ ਪ੍ਰਭਾਵ ਕਿੰਨਾ ਰਹਿੰਦਾ ਗ੍ਰਾਮ ਪੰਚਾਇਤਾਂ ਤੇ? ਮੇਰਾ ਸਵਾਲ ਫਿਰ ਉੱਥੇ ਆ ਕੇ ਰੁਕਦਾ। ਪੰਚਾਇਤ ਤੋਂ ਗਾਹਾਂ ਨਹੀਂ ਪ੍ਰਭਾਵ ਰਹਿੰਦਾ ਜਦੋਂ ਗ੍ਰਾਮ ਸਭਾ, ਜਦੋਂ ਇਹ ਸਾਦੇ ਕਿਉਂ ਨਹੀਂ ਗ੍ਰਾਮ ਸਭਾ, ਕਿਉਂਕਿ ਪਿੰਡ ਦੇ 100 ਲੋਕਾਂ ਦੇ ਵਿੱਚ ਬੁੱਕਲ 'ਚ ਗੁੜ ਨਹੀਂ ਭੰਨਿਆ ਜਾ ਸਕਦਾ, ਉੱਥੇ ਸਾਰੀ ਗੱਲ ਡਿਸਕਸ। ਨਹੀਂ ਤੁਹਾਨੂੰ ਹੁਣ ਇਹ ਲੱਗਦਾ ਕਿ ਇਸ ਫੈਸਲੇ ਤੋਂ ਬਾਅਦ ਗ੍ਰਾਮ ਸਭਾਵਾਂ ਹੋਣ ਲੱਗ ਪੈਣਗੀਆਂ ਕਾਗਜ਼ੀ ਤੌਰ 'ਤੇ? ਨਹੀਂ ਸਰ, ਅਮਲੀ ਤੌਰ 'ਤੇ ਫੈਸਲੇ ਕਰਨੇ ਪੈਣਗੇ ਉਹਨਾਂ ਨੂੰ, ਨਹੀਂ ਉਹਦੇ ਵਿੱਚ ਧੜੇਬਾਜ਼ੀ ਉੱਡ ਜਾਣੀ ਇਹਦੇ ਵਿੱਚੋਂ ਜਦੋਂ ਕਹਿੰਦੇ ਸਾਡੇ ਪਿੰਡ ਦਾ ਸਾਰਾ ਕੁਝ ਜਾ ਰਿਹਾ। ਚਲੋ ਮੈਂ ਛੋਟਾ ਹੀ ਹੋਰ ਬ੍ਰੇਕ ਲੈਣਾ, ਬ੍ਰੇਕ ਤੋਂ ਪਹਿਲਾਂ ਮੈਂ ਪਹਿਲੇ ਬ੍ਰੇਕ ਵਿੱਚ ਸਾਂਝੀ ਵਾਲਤਾ ਦੀ ਗੱਲ ਕੀਤੀ ਸੀ, ਸਾਂਝੀ ਜ਼ਮੀਨ ਦੀ ਗੱਲ ਕੀਤੀ ਸੀ, ਹੁਣ ਮਾਲੀ ਸਾਹਿਬ ਕਹਿ ਰਹੇ ਆ ਧੜੇਬਾਜ਼ੀ ਉੱਡ ਜਾਣੀ ਹੈਗੀ ਆ। ਇਸ ਫੈਸਲੇ ਨੂੰ ਚੈਲੇਂਜ ਵਜੋਂ ਦੇਖਿਆ ਜਾਵੇ ਕਿ ਇਸ ਫੈਸਲੇ ਨੂੰ ਚੈਲੇਂਜ ਵਜੋਂ ਪਿੰਡ ਲੈਣ ਕੇ ਅਤੇ ਇਕੱਠੇ ਹੋ ਜਾਣ ਕੇ, ਕਿ ਇਹ ਫੈਸਲਾ ਪਿੰਡਾਂ ਨੂੰ ਇਕੱਠੇ ਕਰਨ ਵਾਲਾ ਹੈਗਾ? ਬ੍ਰੇਕ ਤੋਂ ਵਾਪਸ ਆ ਕੇ ਡਾਕਟਰ ਗਰਗ ਤੋਂ ਇਹ ਪੁੱਛੂੰਗਾ ਜ਼ਰੂਰ। ਤੁਹਾਡੇ ਕੋਈ ਪੁੱਛਣ ਸਵਾਲ ਸੀ, ਇਹ ਪੁੱਛ ਰਹੇ ਸ਼ਾਮ ਨਾਲ ਜ਼ਮੀਨਾਂ ਮੁਤਲਕ, ਪੰਜਾਬ ਸਰਕਾਰ ਅਤੇ ਫੈਸਲੇ ਨਾਲ ਕਿਸ ਦੇ ਹੱਕਾਂ 'ਤੇ ਡਾਕਾ? ਨੀਲ ਗਰੋ ਸਾਹਿਬ, ਮੁੱਖ ਵਿਰੋਧੀ ਧਿਰੋਂ ਤੁਸੀਂ, ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਪਿੰਡਾਂ ਦੇ ਵਿੱਚ ਜਿਹੜਾ ਸਾਂਝੀ ਵਾਲਤਾ ਜਿਹੜੀ ਉਹ ਕੀਤੀ ਜਾਵੇ। ਸਵਾਲ ਇਹ ਹੈਗਾ, ਤੁਸੀਂ ਲੋਕਾਂ ਨੇ ਸਿਆਸਤ ਕੀਤੀ ਕਿ ਪਿੰਡਾਂ ਵਿੱਚ ਗੁਰਦੁਆਰੇ ਵੱਖ ਵੱਖ ਹੈਗੇ ਆ, ਸ਼ਮਸ਼ਾਨ ਘੱਟ ਵੱਖ ਵੱਖ ਹੈਗੇ ਆ, ਇਹ ਮੁੱਦਾ ਬਹੁਤ ਵੱਡਾ ਹੈਗਾ, ਪਰ ਇਸ ਮੁੱਦੇ ਨਾਲ ਨਾਲ ਕੀ ਤੁਸੀਂ ਮੁੱਖ ਵਿਰੋਧੀ ਧਿਰ ਵਜੋਂ ਪਿੰਡਾਂ ਵਿੱਚ ਜਾ ਕੇ ਇਹ ਕਹਿ ਸਕੇ ਹੋ ਕਿ ਗ੍ਰਾਮ ਸਭਾਵਾਂ ਕੀਤੀਆਂ ਜਾਣ, ਜਾਂ ਤੁਸੀਂ ਸਦਨ ਦੇ ਵਿੱਚ ਆਵਾਜ਼ ਚੁੱਕ ਸਕੇ ਹੋ, ਜਾਂ ਤੁਹਾਡੀ ਆਵਾਜ਼ ਸੁਣੀ ਨਹੀਂ ਗਈ ਕਿਤੇ? ਦੇਖੋ, ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਸੰਬੰਧ ਹੈ, ਤੁਸੀਂ ਕਿਹਾ ਕਿ ਅਸੀਂ ਮੁੱਖ ਵਿਰੋਧੀ ਧਿਰ ਹੈਗੇ ਹਾਂ, ਕੀ ਅਸੀਂ ਉਹ 'ਚ ਕਾਮਯਾਬ ਹੋਏ ਜਾਂ ਨਹੀਂ ਹੋਏ? ਤੁਸੀਂ ਕੱਲ੍ਹ ਦੇ ਜਾਂ ਪਰਸੋਂ ਦੇ ਪੇਪਰਾਂ ਦੇ ਵਿੱਚ ਹੀ ਰਿਪੋਰਟ ਛਪੀਆਂ ਕਿ ਪਿਛਲੇ ਯਾਨੀ ਕਿ 3 ਸਾਲਾਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਲੋਕਾਂ ਨਾਲ ਜੁੜੇ ਹੋਏ ਮੁੱਦਿਆਂ ਦੇ 2446 ਜਿਹੜੇ ਹੈ ਕੁਐਸਚਨ ਜਿਹੜੇ 1281 ਜਿਹੜੇ ਕੁਐਸਚਨ ਸੀ, ਸਿਰਫ ਅਤੇ ਸਿਰਫ ਆਮ ਆਦਮੀ ਪਾਰਟੀ ਜਿਹਦੇ ਕਿ ਸਿਰਫ 20 MLA ਉਸ ਵਕਤ ਜਿਹੜੇ ਕਿ ਜਿੱਤੇ ਸੀ, ਉਹਨਾਂ ਦੀ ਸਟਰੈਂਥ ਨਹੀਂ ਜਿਹਨਾਂ ਨੇ ਪੁੱਛਿਆ ਵਾ। ਔਰ ਦੂਸਰੀ ਗੱਲ, ਯਾਨੀ ਕਿ ਮਾਲਵਿੰਦਰ ਜੀ ਨੇ ਬਿਲਕੁਲ ਸਹੀ ਗੱਲ ਆਖੀ ਹੈ, ਅੱਜ ਜਿਹੜੀਆਂ ਪੰਚਾਇਤਾਂ ਉਹ ਪਿੰਡਾਂ ਦੀਆਂ ਨਹੀਂ ਹੈਗੀਆਂ, ਉਹ ਸਿਆਸੀ ਪਾਰਟੀਆਂ ਦੀਆਂ ਪੰਚਾਇਤਾਂ ਹੈਗੀਆਂ। ਜੇ ਅੱਜ ਪਿੰਡਾਂ ਦੇ ਵਿੱਚ ਸਾਂਝੀ ਵਾਲਤਾ ਦਾ ਸੰਦੇਸ਼ ਕੋਈ ਦੇ ਸਕਦਾ, ਜੇ ਪਿੰਡਾਂ ਨੂੰ ਬਚਾ ਸਕਦਾ, ਤਾਂ ਉਹ ਗ੍ਰਾਮ ਸਭਾ ਹੈਗੀ ਹੈ। ਔਰ ਗ੍ਰਾਮ ਸਭਾ ਦੇ ਵਿੱਚ ਬਿਲਕੁਲ ਇੰਨੀ ਤਾਕਤ ਹੈ, ਗ੍ਰਾਮ ਸਭਾ ਦੇ ਵਿੱਚ ਤਾਕਤ ਹੈ ਕਿ ਸਰਕਾਰ ਕਾਨੂੰਨ ਦੇ ਵਿੱਚ ਤਰਮੀਮ ਕਰ ਦਿੰਦੀ ਹੈ। ਜੇ ਮਾਲੀ ਸਾਹਿਬ ਦੀ ਗੱਲ ਤੇ ਜੇ ਹੈ ਕਿ ਸਿਆਸੀ ਪਾਰਟੀਆਂ ਦੀਆਂ ਪੰਚਾਇਤਾਂ ਹੈਗੀਆਂ, ਸਵਾਲ ਇਹ ਹੈਗਾ ਫਿਰ ਨੀਰਗਲ ਸਾਹਿਬ, ਤੁਹਾਡਾ ਹੋ ਕੇ ਦਾ ਤਾਂ ਅਸਰ ਹੋਣਾ ਹੀ ਨਹੀਂ, ਤੁਹਾਡੇ ਕੋਲ ਤਾਂ ਪਹਿਲਾਂ ਜੇ ਸਵਾਲ ਪੁੱਛਿਆ ਨਹੀਂ, ਤੁਹਾਡੀ ਤਾਂ ਜ਼ਮੀਨ ਪਹਿਲਾਂ ਹੀ ਖੁਸ ਚੁੱਕੀ ਆ ਉੱਥੋਂ। ਇਹ ਤਾਂ ਤੁਹਾਡਾ ਕਹਿਣਾ ਹੈਗਾ, ਮੇਰਾ ਕਹਿਣਾ ਨਹੀਂ ਹੈਗਾ, ਮੇਰਾ ਕਹਿਣਾ ਹੈਗਾ ਆਮ ਆਦਮੀ ਪਾਰਟੀ ਨੂੰ ਅੰਤਰਚਾਰ ਕਰਨ ਦੀ ਵੀ ਜ਼ਰੂਰਤ ਹੈਗੀ ਆ। ਨਹੀਂ, ਤੁਸੀਂ ਕਹਿ ਸਕਦੇ ਹੋ ਜਦੋਂ ਮਾਲਵਿੰਦਰ ਮਾਲੀ ਜੀ ਕਹਿ ਰਹੇ ਨੇ, ਮੈਨੂੰ ਲੱਗਦਾ ਹੈਗਾ, ਔਰ ਉਹ ਵੀ ਸ਼ਾਇਦ ਇਹੀ ਕਹਿ ਰਹੇ ਹੋਣੇ, ਜਦੋਂ ਪੰਚਾਇਤੀ ਯਾਨੀ ਕਿ ਸਿਆਸੀ ਪਾਰਟੀਆਂ ਦੀ ਪੰਚਾਇਤਾਂ ਦੀ ਗੱਲ ਕਰਦੇ ਨੇ, ਤਾਂ ਰਵਾਇਤੀ ਪਾਰਟੀਆਂ ਦੀ ਗੱਲ ਕਰ ਰਹੇ ਨੇ। ਅਸੀਂ ਤਾਂ ਹਾਲੇ ਨਵੇਂ ਆਏ ਹਾਂ, 7-8 ਸਾਲ ਹੋਏ ਆ ਪਿੰਡਾਂ ਵਿੱਚ। ਹੁਣ ਤੁਸੀਂ ਜਾਓਗੇ ਪਿੰਡਾਂ ਵਿੱਚ, ਜਾਓਗੇ ਲੋਕਾਂ ਨੂੰ ਜਾਗਰੂਕ ਕਰੋਗੇ? ਤੁਸੀਂ ਕਰ ਲਿਆ ਕੁਐਸਚਨ ਕਰ ਲਿਆ, ਬਿਲਕੁਲ ਬੋਲ ਲੈਣ ਦਿਓ। ਹਾਂ ਬੋਲੋ, ਠੀਕ ਹੈ ਨਾ ਜੀ। ਅਸੀਂ ਪਿੰਡਾਂ ਦੇ ਵਿੱਚ ਹੀ ਰਹਿੰਦੇ ਹਾਂ, ਪਿੰਡਾਂ ਦੇ ਵਿੱਚ ਹੀ ਜਾਵਾਂਗੇ, ਪਿੰਡਾਂ ਦੇ ਵਿੱਚ ਜਾ ਕੇ ਬਿਲਕੁਲ ਗ੍ਰਾਮ ਸਭਾ। ਤੁਸੀਂ ਮੈਨੂੰ ਦੱਸੋ, ਆ ਚੰਨੋ ਪਿੰਡ ਦੇ ਵਿੱਚ ਕਿੱਸਾ ਹੋਇਆ ਸੀ, ਸ਼੍ਰੀ ਭਗਵੰਤ ਮਾਨ ਜੀ ਨੇ ਉੱਥੇ 10 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਸੀ, ਪਰ ਜਿਹੜਾ ਕਰਾਚੋ ਸੋਰੀ ਜਿਹੜਾ ਉੱਥੋਂ ਦਾ ਸਰਪੰਚ ਸੀ, ਠੀਕ ਹੈ, ਉਹ ਗ੍ਰਾਂਟ ਉੱਥੇ ਲਾਉਣ ਨੂੰ ਤਿਆਰ ਨਹੀਂ ਸੀ, ਤਾਂ ਫਿਰ ਅਸੀਂ ਗ੍ਰਾਮ ਸਭਾ ਦੇ ਥਰੂ ਪੈਸੇ ਲਵਾਏ ਕਿ ਨਹੀਂ ਲਵਾਏ? ਠੀਕ ਹੈ ਨਾ, ਸਾਡੇ ਲਈ ਤਾਂ ਗ੍ਰਾਮ ਸਭਾ ਬੇਸਿਕਲੀ ਬਹੁਤ ਇੱਕ ਐਸਾ ਸਾਧਨ ਹੈਗਾ ਜਿਸ ਦੇ ਨਾਲ ਜਿਹੜਾ ਹੈਗਾ ਅਸੀਂ ਪਿੰਡਾਂ ਦਾ ਮਾਹੌਲ ਜਿਹੜਾ ਉਹ ਬਦਲ ਸਕਦੇ ਹਾਂ। ਔਰ ਆਮ ਆਦਮੀ ਸੰਗਰੂਰ ਤੋਂ ਇਲਾਵਾ ਕੋਈ ਹੋਰ ਉਦਾਹਰਣ ਹੈ ਤੁਹਾਡੇ ਕੋਲ? ਸਾਡੇ ਕੋਲ ਬਹੁਤ ਸਾਰੀਆਂ ਉਦਾਹਰਣਾਂ ਨੇ ਜੀ, ਤੁਸੀਂ ਜਾ ਕੇ ਪਿੰਡਾਂ ਦੇ ਵਿੱਚ ਦੇਖੋ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਸ ਦੇ ਉੱਤੇ। ਠੀਕ ਹੈ, ਬਿਲਕੁਲ ਵੈਸੇ ਗੱਲਾਂ ਕਰਦੇ ਨੇ, ਬੜੀ ਖੁਸ਼ੀ ਹੈ ਇਹਨਾਂ ਨੂੰ, ਕਰਨਾ ਚਾਹੀਦਾ ਪੋਲੀਟੀਸ਼ੀਅਨਾਂ ਨੂੰ। ਇਹ ਕਰਾਚੋਂ ਦੇ ਵਿੱਚ ਇਸ਼ੂ ਹੋਰ ਸੀਗਾ, ਕਰਾਚੋਂ 'ਚ ਇਹ ਸੀਗਾ ਕਿ ਤੁਸੀਂ ਆਪਣੇ ਉਹਨਾਂ ਬੰਦਿਆਂ ਨਾਲ ਹੀ ਲਾਉਣਾ, ਤੁਸੀਂ ਗ੍ਰਾਮ ਸਭਾ ਕਰ ਲਈ, ਤੁਸੀਂ ਬਾਕੀ ਆਪਣੇ ਏਰੀਏ 'ਚ ਕਿਉਂ ਨਿਕਲੀ? 20 MLA ਨੇ ਤੁਹਾਡੇ, 20 MLA 'ਚ ਤਕਰੀਬਨ
जे ज़्यादा नहीं तो 2000 पिंड बन जाता 100 पिंड एक एम एल ए कॉन्स्टिट्यूएंसी पैंता रबड़ी तो 2000 पिंडा चो कि करी है ग्राम सभा कितने जाके खड़ के पैदा दिता भी ग्राम सभा करो थोड़े मनरेगा के कार्ड नहीं बन रहे ग्राम सभा करो थोड़े आटा दाल के कार्ड नहीं बन रहे ग्राम सभा करो थोड़िया पेंशन नहीं लग रही ग्राम सभा करो थोड़े सुइसाइड विक्टिम जो बेनीफिट सरकार ने लिखे ने वो नहीं मिल रहे ग्राम सभा करो थोड़ा पांच मरले के प्लाट नहीं मिल रहे कॉमन लैंड तो जिन्हों को लैंडलैस ने तो जमी घर है नहीं तुम ग्राम सभा करो कि थोड़ी जमीन की बोली ठीक हो ग्राम सभा करो कि जो नजायज 20,000 एकड़ से कब्जा होया हुआ है वो एकड़ छड़ाओ सो नहीं ये होया ये करना चाहिए इन्हों का यह कहना भी असं एक कर ली दो कर ली एक दो ना नहीं है पूरा समुद्र जो अग लगी हो और जी चिड़ी चिड़ी होंगी चुंझदा पानी पा के पाँदी गिनती अग बचाने वाला चाहती है तुम दसो तुम एज ए समाजिक जानी के कार्यकर्ता बहुत देर से लगे हो यह पोलीटिकल पार्टी ने हूं तक राज रहा है असि शुरुआत तो की ना चाहे एक पिंड तो शुरुआत की जो एक शुरुआत की है तो अं जावे बाकी सवाल यह है भी जब तक तुम लोगों के ग्राम सभा एक ताकत है जिहड़ी ग्राम सभा का जो माजी साहब ने कहा कानूनी पोजिशन ही यह है जे ग्राम सभा पास कर देगी तो ये एक्ट में भी अमेंड ये है एक्ट की अमेंडमेंट का कोई मीनिंग नहीं रहना क्योंकि वो ग्राम सभा की जमीन है दूजा पार्ट है जो कानूनी भी कोर्ट के क्योंकि यह जी सरकार ने अपना बाईपास कर हालांकि एक्ट एक प्रोविजन है कि सरकार कर सकती है पर मैं पक्का पता है मैं रोज़ सरकारों काम करके देखे भी सरकारों कागजी कार्रवाई होंगी है वो उन्ने जाबते पूरी नहीं होंगे जिन्हें पहले पूरे करने होंगे ने किसी कानून बदलन तो पहले लोड़ दसनी होंगी भी लोकल स्टैंड आई आ सा हूँ इतने इन्हों के बुलारा ने नहीं पता जो इन्होंने जिन्ना इन्होंने नैट पर अवेलेबल है उसे नहीं कुछ पता भी कर सरकार दे इस फैसले दे नाल के पिंडा दे लोक हुण सांझे हो जाणगे इकट्ठे हो जाणगे एकजुट होणगे एजिटेशनां शुरू हो गईआं आपस विच इकट्ठे ना होण पर एजिटेट करनगे एजिटेट हो रहा मजदूर सुभावां में एजिटेशनां शुरू करतीआं ने दूजी गल मैं होर कहांगा जिहड़ी छोटी जी गल जिहड़ी इह कहिंदे ने क्योंकि एक पासा ना जब तुसीं देखण लगदे हो इह एक्ट दा इक होर इंपैक्ट है इह तां कहिंदे असीं रुजगार दे रहे हां मैं दसदा रुजगार किवें खो रहे ने इह किवें पंजाब दा वातावरण खराब कर रहे ने इन्होंने कहता इस जिहड़ा पास कराया 2017 2017 जिहड़ी मर्जी सड़क बढ़ सकते हैं वह एन जी टी बाईपास कर सकते हैं वह एनवायरमेंट उन्होंने कोई कंडीशन लगेगी सिर्फ ग्रीन डिकलेयर करेंगे अपने आप को कोई सर्टिफिकेट नहीं दिया जाएगा इन्होंने डिकलेयर करता कि फैक्ट्रीज एक्ट असी बदल दें इन्होंने डिकलेयर करता कि असी कंट्रैक्ट एक्ट बदल दें हूँ की बदले फैक्ट्रीज एक्ट च कहते फैक्ट्री डिस्प्यूट एक्ट दूजा इंडस्ट्री डिस्प्यूट एक्ट वो कहता भी जिदे को 300 तक मजदूर है पहला 100 तक सी वो जिदे मर्जी ताला ला के चला जाए कोई जवाबदेही नहीं उते कोई मुकदमा नहीं होना जिदे को जिहड़ा फैक्ट्रीज एक्ट दे विच इन्होंने बदला किया उत्थे इन्होंने कहता कि जिथे पहला 20 मजदूर जिहड़े सी मैनुअल काम करने वाले सी जां 10 मजदूर स्वय चालित इंडस्ट्री सी उन्हां दे उत्ते फैक्ट्री एक्ट लागू हुंदा सी हुण उत्थे 50 मजदूर जिहड़े ने उह मैनुअल काम करने वाले होणगे ते 25 मजदूर जिहड़े होणगे ਉਹ ਜਿਹੜੇ ਹੋਣਗੇ ਸਵੈ ਚਾਲ ਤੇ ਉਹਦੇ ਤੇ ਲਾਗੂ ਥੱਲੇ ਵਾਲੇ ਤੇ ਨਹੀਂ ਹੋਣਾ ਇੱਕ ਇਦੋਂ ਅੱਗੇ ਕੰਟਰੈਕਟ ਲੇਬਰ ਸੀ ਕੰਟਰੈਕਟ ਲੇਬਰ ਦੇ ਉੱਤੇ ਪਹਿਲਾਂ ਇਹ ਸੀਗਾ ਕਿ ਯੂਨੀਅਨ ਬਣਾਉਣ ਵਾਸਤੇ ਤੁਹਾਨੂੰ 15% ਮੈਂਬਰਾਂ ਦੀ ਲੋੜ ਸੀ ਹੁਣ ਕਹਿੰਦੇ 30% ਦੀ ਲੋੜ ਹੈ 30% ਤੋਂ ਪਹਿਲਾਂ ਯੂਨੀਅਨ ਨਹੀਂ ਬਣ ਸਕਦੀ ਜੇ ਮੈਂਬਰ ਨਹੀਂ ਹੈਗੇ ਤੁਹਾਡੇ ਕੰਟਰੈਕਟ ਲੇਬਰ ਦੇ ਉੱਤੇ ਕਹਿਤਾ ਪਹਿਲਾਂ 20 ਜਿੱਥੇ 20 ਤੱਕ ਸੀਗੇ ਮੁਲਾਜ਼ਮ ਉਹਨਾਂ ਦੇ ਉੱਤੇ ਕੰਟਰੈਕਟ ਲੇਬਰ ਲਾ ਨਹੀਂ ਲਾਗੂ ਹੁੰਦਾ ਸੀ ਹੁਣ ਕਹਿੰਦੇ ਜਿੱਥੇ 50 ਤੱਕ ਨੇ ਉੱਥੇ ਨਹੀਂ ਲਾਗੂ ਹੋਣਾ ਔਰ ਅਗਲੀ ਗੱਲ ਉਹਦੇ 'ਚ ਇਹ ਵੀ ਕਹਿਤਾ ਵੀ ਬਾਕੀ ਮਜ਼ਦੂਰ ਜਿੰਨੇ ਮਰਜ਼ੀ कंट्रैक्ट 50 तक कंट्रैक्ट से कवर कर रहे बिना कंट्रैक्ट से कवर करे टेंपरेरी कैजुअल लेबर जिवें मर्जी रख लैन जाने कोलों अज आया जिहड़ियां चीज़ां तुसीं कराईआं ना सारियां बहुत ही इनफॉर्मेटिव हैगियां पर मैनूं इस तों बाद इक सवाल आ रहा इस तों बाद इक सवाल आ रहा है इस तों मतलब यूनिटी तो हो ही नहीं सकती फिर कहदी जिहड़ी गल तुसीं कह रहे हो कि इह सब कुछ सरकारां कर रहीआं हैगीआं एक्ट दे सोध करके फिर यूनिटी तो होगी ना यूनियन पद्धर ते ना जथेबंदी पद्धर ते यूनिटी तो होनी ही है क्योंकि ज्यादा सारे ते अटैक हो रहा है इसे करके यूनिटी होनी है मजदूरां ते अटैक हो रहा है इंडस्ट्रियल लेबर ते अटैक हो रहा है इंडस्ट्रियल लास्ट ते अटैक हो रहा है जिहड़े थोड़े वातावरण से अटैक हो रहे जिहड़े पिंडां दा अज तक माड़ा मोटा साफ सी कानूनी तरीके नाल अटैक हो रहा है कि तां होना भी उत्थे इंडस्ट्री लगन नाल होना है एक कानूनी तरीके नाल अटैक माली साहब सरकार इन्नी खुदगर्ज हुंदी है सरकार नूं इन्ना सब कुछ पता नहीं जो डॉक्टर गर्ग हरी दस रहे हैं नहीं सरकार नूं पता सरकार सोच समझ के कर रही है सरकार आ जिहड़ी एक सिलेक्टिव लोक ने जिहड़े जां कारोबारी ने उहनां दे हितां नूं ध्यान च रख के कर रही है आपां कहिंदे आ जी रुजगार दी गल जिहड़ा देखो हर एक सूबे नूं खेती की भी लोड़ आ सनत की भी लोड़ आ सर्व सैक्टर की भी लोड़ आ
पर एक किथे कहो जा विकास होवे ए नीति भी तय करनी है ना जी। मैं एक बड़ा हार्ड सवाल कर रहा, मैं कर लूंगा कि नहीं, जे सवाल गलत होया मैनू रोक दियो, मैं नहीं करूंगा। की पंजाब दी बोली लाती है, पंजाब नू गहने धरिया जा रहा। तुसी मेरी गल सुनो, अज तो किन्ने साल पहला संत राम रविदास जी ने एक गीत लिखिया सी, लोको बाज आ जो झूठे लीडरां तों, इन्हां देश नू बिल्ले लगा छड्डणा, इन्हां देश नू बेच के खा छड्डिया, इन्हां थोनू भी बेच के खा छड्डणा, ये नीति पालसी पहलां दी भी चल रही है। फिर एक सवाल दा होर जवाब दे दो, 10 साल अकाली दल भाजपा दी सरकार रही, कि उन्हां नू इस एक्ट दा विरोध करन दा हक है? सर जी देखो, ऐ तां नहीं मैं कहिंदा उन्हां नू हक नहीं, पर उन्हां नू ये जवाब देना पऊ भी जो कुछ तुसी कीता ओह की सी। मैं उन्हां दा रस्ता होर सी, इन्हां रस्ता होर नहीं, मेरे कहिण दा मतलब जदों तुसी सत्ता दे विच इक दूजे नू फाइल फड़ा देनी आ, उहदी आप फड़ लेनी, आपदे वाली उहनू फड़ा देनी आ, ये तां उत्तर काटो मैं चढ़ां दी खेड आ ना जी। तुसीं मैनूं के पी जी इक गल दसो, ਤੁਸੀਂ ਬਠਿੰਡਾ ਥਰਮਲ ਬੰਦ ਕਰਤਾ, ਉੱਥੇ ਕਲੋਨੀਆਂ ਕੱਟ ਰਹੇ ਹੋ, ਉਹ ਕਿਉਂ ਨਹੀਂ ਦਿੰਦੇ ਜੀ ਕਿਸੇ ਨੂੰ? ਗੋਬਿੰਦਪੁਰੇ ਇੰਨੀ ਜ਼ਮੀਨ ਕੀਤੀ ਸੀ, ਉਹ ਕਿੱਥੇ ਪਈ ਗਈ ਹੈ ਜੀ? ਤੁਸੀਂ ਤੁਸੀਂ ਜੇ ਥੋੜ੍ਹੀ ਜ਼ਮੀਨ ਲੈਣੀ ਆ ਸਿਰਫ ਰੇਲਵੇ ਕੈਰੀਡੋਰ ਲਈ ਲੈਣੀ ਆ, ਤਾਂ ਤੁਸੀਂ ਜਿਹੜਾ ਇੱਕ ਤਾਂ ਆਲਰੇਡੀ ਹੈਗਾ ਉਹਦੇ ਲਈ ਲਓ। ਤੇ ਇਹ ਬਿਲਕੁਲ ਹੀ ਗਲਤ ਕਿਹਾ ਜਾ ਰਿਹਾ ਵੀ ਲੋਕਾਂ ਨੂੰ ਖੁੱਲ੍ਹ ਦੇਤੀ, ਚਾਹੇ ਇਹਦੇ ਰਾਹੀਂ ਕਰ ਲਓ ਚਾਹੇ ਇਹਦੇ ਰਾਹੀਂ। ਨਹੀਂ ਇਹ ਵੀ ਨਹੀਂ ਕਿਹਾ, ਇਹ ਵੀ ਨਹੀਂ ਕਿਹਾ, ਇਹ ਪਹਿਲੀ ਗੱਲ ਕਿਹਾ ਨਹੀਂ। ਦੂਜੀ ਗੱਲ ਇਹ ਆ ਵੀ ਇਹ ਫਾਨੇ ਨੂੰ ਦੂਰ ਕਰਨ ਖਾਤਰ ਦਾ ਐਕਟ ਬਣਾਇਆ। ਸੋ ਮੇਰੇ ਕਹਿਣ ਦਾ ਮਤਲਬ ਆ, ਬਠਿੰਡਾ ਰਿਫਾਇਨਰੀ ਆ ਜੀ, ਇੰਨੀਆਂ ਰੇਤਾਂ ਲੈ ਗਈ 1000 ਕਰੋੜ ਦੀ, ਕੈਪਟਨ ਅਮਰਿੰਦਰ ਸਿੰਘ ਡਟ ਕੇ ਵਿਰੋਧ ਕਰਦਾ ਸੀ, ਚਿੱਟਾ ਹੱਥੀ ਕਹਿੰਦਾ ਸੀ। ਤੁਸੀਂ ਅੰਕੜੇ ਤਾਂ ਸਾਹਮਣੇ ਲੈ ਕੇ ਆਓ ਨਾ ਵੀ ਰੁਜ਼ਗਾਰ ਕਿਹਨੂੰ ਦਿੱਤਾ। ਤੁਸੀਂ ਜਿਹੜੇ ਕਹਿੰਦੇ ਆਉਣ ਵਾਲੇ ਸਾਲ ਦੇ ਵਿੱਚ 4 ਕਰੋੜ ਮਿਲ ਜਾਊਗਾ, ਆਉਣ ਵਾਲੇ ਸਾਲ ਦੇ ਵਿੱਚ ਕਹਿੰਦੇ 4 ਕਰੋੜ ਮਿਲ ਜਾਊਗਾ। ਸਰ ਮੇਰੀ ਗੱਲ ਸੁਣੋ, ਉਹ ਤਾਂ ਬੈਟਰੀ ਗੱਲ ਕਰਦੇ ਨੇ ਨਾ, ਪੈਸੇ ਦੀ ਗੱਲ ਕਰਦੇ ਨੇ, ਪੈਸਾ ਮਿਲੂ, ਰੁਜ਼ਗਾਰ ਕਿੱਥੇ ਆ? ਰੁਜ਼ਗਾਰ ਕਿੱਥੇ ਆ? 1000 ਕਰੋੜ ਦੀਆਂ ਰੇਤਾਂ ਲੈ ਗਏ। ਮੈਂ ਇੱਕ ਛੋਟਾ ਮੇਰਾ ਰਿਪੋਰਟ ਲੈ ਲਓ ਜੀ, ਜਿਵੇਂ ਪੁੱਡਾ ਨੇ ਪ੍ਰਾਪਰਟੀ ਡੀਲਰੀ ਦਾ ਰੋਲ ਨਿਭਾਇਆ, ਜਿਵੇਂ ਸਰਕਾਰੀ ਅਫਸਰਾਂ ਤੇ ਸਿਆਸਤਦਾਨ ਨੇ ਚੰਡੀਗੜ੍ਹ ਦੇ ਆਲੇ ਦੁਆਲੇ ਦੀ ਸਾਰੀ ਸ਼ਾਮਲਾਟ ਜ਼ਮੀਨ ਪਹਿਲੀ ਲੁੱਟ ਲਈ, ਕਲੋਨੀਆਂ ਬਣਾ ਲਈਆਂ, ਉਹ ਸਭ ਕੁਝ ਬਣਾ ਲਿਆ, ਇਹਨੇ ਵੀ ਉਧਰ ਨੂੰ ਲੈ ਜਾਣਾ। ਤੁਸੀਂ ਮਾਂਗੜ ਸਾਹਿਬ, ਮੈਂ ਸਧਾਰਨ ਸਵਾਲ ਕਰਦਾ, ਮੈਂ ਕੰਪਿਊਟਰ ਵਾਲੇ ਸਵਾਲ ਕਰੂੰਗਾ, ਤੁਸੀਂ ਉਲਝਣ 'ਚ ਫਸ ਜਾਓਗੇ, ਸਾਡੇ ਦਰਸ਼ਕ ਵੀ ਫਸ ਜਾਣਗੇ। ਸਵਾਲ ਇਹ ਹੈਗਾ, ਜਿਹੜਾ ਸਾਂਝਾ ਪੰਜਾਬ ਹੈਗਾ, ਸਾਂਝੇ ਪੰਜਾਬ ਦੀ ਜਿਹੜੀ ਰਵਾਇਤ ਹੈਗੀ ਆ, ਸੱਭਿਆਚਾਰ ਹੈਗਾ, ਤੁਸੀਂ ਉਸ ਸਾਰੇ ਦਾ ਘਾਣ ਕਰਨ ਜਾ ਰਹੇ ਹੋ। ਜਿਹੜੀ ਸਾਂਝੀਵਾਲਤਾ ਇੱਕ ਸਾਂਝੀ ਜ਼ਮੀਨ ਦੇ ਉੱਤੇ ਹੁੰਦੀ ਸੀਗੀ, ਤੁਸੀਂ ਉਸ ਨੂੰ ਖਤਮ ਕਰਨਾ, ਜਿਹੜਾ ਉੱਥੋਂ ਰੁਜ਼ਗਾਰ ਹੁੰਦਾ ਸੀ ਉਹਨੂੰ ਖਤਮ ਕਰਨਾ, ਜਿਹੜਾ ਦਲਿਤ ਉੱਥੇ ਜੁੜਦਾ ਸੀਗਾ ਜਿਹਦਾ ਰੁਜ਼ਗਾਰ ਦਾ ਸਾਧਨ ਸੀਗਾ ਉਹਨਾਂ ਨੂੰ ਤੁਸੀਂ ਖਤਮ ਕਰਨਾ, ਕਿਸਾਨੀ ਨੂੰ ਤੁਸੀਂ ਉਜਾੜੇ ਵੱਲ ਭੇਜਣਾ, ਖੇਤ ਮਜ਼ਦੂਰ ਤੁਸੀਂ ਖਤਮ ਕਰਨੇ ਆ, ਤੁਸੀਂ ਬਚਾਉਣਾ ਕੁਛ ਹੈ ਜਾਂ ਨਹੀਂ? ਕੇ ਪੀ ਜੀ ਹੁਣ ਥੋੜ੍ਹੀਆਂ ਚੀਜ਼ਾਂ ਕਲੀਅਰ ਕਰ ਲਈਏ, ਜਿਹੜਾ ਆਪਾਂ ਇੰਨਾ ਇਹਦਾ ਇਸ਼ੂ ਕ੍ਰੀਏਟ ਕਰਤਾ ਆ, ਸਭ ਤੋਂ ਪਹਿਲਾਂ ਤਾਂ ਇਹ ਸਮਝਣ ਦੀ ਲੋੜ ਹੈ ਵੀ ਇਹ ਲੈਂਡ ਜਿਹੜਾ ਟੈਰੀਟਰੀ ਅੰਮ੍ਰਿਤਸਰ ਕੋਲਕਾਤਾ ਇੰਡਸਟਰੀਅਲ ਕੋਰੀਡੋਰ ਦੇ ਵਿੱਚ ਆ ਰਹੀ ਆ, ਉੱਥੇ ਹੀ ਐਕੁਆਇਰ ਕੀਤਾ ਜਾਣਾ। ਐਂ ਨਹੀਂ ਵੀ ਗੋਬਿੰਦਪੁਰੇ ਜਾਂ ਫਲਾਨੇ ਕਿਤੇ ਜਾ ਕੇ, ਜਿੱਥੇ ਜਿੱਥੇ ਕੋਰੀਡੋਰ ਦਾ ਟੈਰੀਟਰੀ ਪੈਂਦੀ ਹੈਗੀ ਆ ਉੱਥੇ ਉੱਥੇ ਐਕੁਆਇਰ ਕੀਤਾ ਜਾਣਾ, ਪਹਿਲੀ ਗੱਲ। ਦੂਜੀ ਗੱਲ, ਕਿਸੇ ਦਾ ਅੱਧੇ ਏਕੜ ਹੁਣ ਜਿਹੜੀ ਸ਼ਾਮਲਾਟ ਹੈ ਉਹਦੀ ਮਾਲਕੀਅਤ ਕਿੱਦਾਂ ਸੀ? ਕਿਸੇ ਕੋਲ ਕੁਛ ਡੈਸੀਮਲ ਹੈ, ਕਿਸੇ ਕੋਲ ਅੱਧਾ ਏਕੜ ਹੈ, ਕਿਸੇ ਕੋਲ ਕੁਛ ਹੈਗਾ ਖੇਤੀ, ਉਹਦੇ 'ਤੇ ਕੀ ਖੇਤੀ ਹੋ ਸਕਦੀ ਹੈ? ਠੀਕ ਹੈ ਜੀ, ਜੇ ਆਪਾਂ ਪੋਜੈਸ਼ਨ ਦੀ ਗੱਲ ਕਰੀਏ। ਔਰ ਦੂਜੀ ਗੱਲ ਹੈ, ਜਦੋਂ ਇੱਥੇ ਕੋਈ ਸਮਾਲ ਸਕੇਲ ਇੰਡਸਟਰੀ ਆਊਗੀ ਤਾਂ ਉਹਨੇ ਇਹ ਨਹੀਂ ਦੇਖਣਾ ਵੀ ਇਹ ਦਲਿਤ ਹੈ, ਇਹ ਜੱਟ ਹੈ, ਇਹ ਬਾਹਮਣ ਹੈ, ਕਿ ਇਹ ਕੌਣ ਹੈ। ਉਹਨੇ ਇਹ ਦੇਖਣਾ ਵੀ ਸਾਨੂੰ 10 ਲੋਕਾਂ ਦੀ ਲੋੜ ਹੈ, ਠੀਕ ਹੈ, ਸਾਨੂੰ 10 ਲੋਕ ਚਾਹੀਦੇ ਆ। ਦੂਜੀ ਗੱਲ ਜੀ, ਗਰਗ ਸਾਹਿਬ ਨੇ ਗੱਲ ਕੀਤੀ ਜੀ ਕਿ ਜਿਹੜਾ ਲੇਬਰ ਥਰੈਸ਼ਹੋਲਡ ਉਹ ਐਕਟ ਕਰਤਾ, ਉਹ 100 ਤੋਂ 300 ਕੀਤਾ, ਬਟ ਉਹਦੇ 'ਚ ਆਏ ਨਹੀਂ ਵੀ ਅੱਜ ਹੀ ਪਰਚੀ ਦੇ ਦਿੱਤੀ ਵੀ ਕੱਲ੍ਹ ਤੋਂ ਨਾ ਆਇਓ, ਉਹਦੇ 'ਚ 3 ਮਹੀਨਿਆਂ ਦਾ ਨੋਟਿਸ ਪੀਰੀਅਡ ਦੇ ਕੇ ਫਿਰ ਜਾ ਸਕਦੇ ਆ। ਦੂਜੀ ਗੱਲ, ਤੁਸੀਂ ਕਹਿਤਾ ਜੀ ਵੀ ਜਿਹੜੀ ਲਿਮਿਟ ਹੈਗੀ ਆ 10 ਤੋਂ 15 ਕਰਤੀ ਜਾਂ 40 ਕਰਤੀ ਹੈ, ਜਿੱਥੇ 10 ਸੀਗੀ ਉਹਨੂੰ 20 ਕੀਤਾ ਹੈ, ਜਿੱਥੇ 20 ਹੈ ਉਹਨੂੰ 40 ਕੀਤਾ। ਚਲੋ ਠੀਕ ਹੈ, ਮੈਂ ਥੋੜ੍ਹਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਊਂਗਾ। ਤੁਸੀਂ ਸਾਰਿਆਂ ਤਰਕ ਸੁਣ ਰਹੇ ਹੋ, ਇਹਨਾਂ ਤਰਕ ਨੂੰ ਚੰਗੀ ਤਰ੍ਹਾਂ ਸਮਝਣ ਦੀ ਜ਼ਰੂਰਤ ਹੈ ਕਿ ਹੈ ਸਰਕਾਰ ਨੇ ਸਾਰਾ ਕੁਝ ਮਾੜਾ ਕੀਤਾ ਜਾਂ ਕੁਝ ਚੰਗਾ ਕੀਤਾ ਹੈਗਾ, ਕਿ ਸਰਕਾਰ ਦਾ ਜਿਹੜਾ ਵਿੱਤੀ ਸੰਕਟ ਹੈਗਾ ਉਹ ਇਸ ਦੇ ਨਾਲ ਹੱਲ ਹੋ ਜਾਵੇਗਾ, ਕਿ ਰੁਜ਼ਗਾਰ ਆ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਵੇਗਾ। ਬਹੁਤ ਸਾਰੇ ਇਹੋ ਜਿਹੇ ਸਵਾਲ ਹੈਗੇ ਆ। ਪਿੰਡਾਂ ਦੇ ਮੁੰਡੇ ਇਹ ਕਹਿੰਦੇ ਹੈਗੇ ਆ, ਸਰਕਾਰ ਦਾ ਦਾਅਵਾ ਹੈਗਾ, ਬੁਲਾਰੇ ਇਹਨਾਂ ਦੇ ਬੈਠੇ ਆ, ਉਹ ਕਹਿੰਦੇ ਆ ਕਿ ਪਿੰਡਾਂ ਦੇ ਮੁੰਡੇ ਜਿਹੜੇ ਬਾਹਰ ਜਾ ਰਹੇ ਵਿਦੇਸ਼ਾਂ ਨੂੰ ਰੁਕ ਜਾਣ ਕੇ, ਪਰ ਪਿੰਡਾਂ ਤੋਂ ਸ਼ਹਿਰਾਂ ਵੱਲ ਜੇ ਮੁੰਡੇ ਜਾ ਰਹੇ ਹੈਗੇ ਆ ਤਾਂ ਮੈਨੂੰ ਲੱਗਦਾ ਸ਼ਾਇਦ ਇਸ ਫੈਸਲੇ ਕਰਕੇ ਹੀ ਚਲੇ ਜਾਣਗੇ। ਜਦੋਂ ਸ਼ਹਿਰਾਂ 'ਚ ਵੜ ਕੇ ਉਹ ਫਿਰ ਸ਼ਹਿਰਾਂ 'ਚ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲੂਗਾ ਅਤੇ ਫਿਰ ਸ਼ਹਿਰਾਂ ਤੋਂ ਵਿਦੇਸ਼ ਵੱਲ ਜਾਣ ਕੇ ਉਡਾਰੀ ਫਿਰ ਉੱਥੇ ਭਰਨੀ ਹੈਗੀ ਆ। ਜ਼ਮੀਨ ਸਾਰਿਆਂ ਦੀ ਖੋਸਤੀ ਜਾ ਰਹੀ ਹੈਗੀ ਆ, ਜਦੋਂ ਜ਼ਮੀਨਾਂ 'ਤੇ ਅੱਖ ਰੱਖੀ ਜਾਵੇ ਤਾਂ ਫਿਰ ਰੱਬ ਹੀ ਰੱਖਦਾ ਹੈ। ਬ੍ਰੇਕ ਤੋਂ ਵਾਪਸ ਆ ਰਿਹਾ, ਸਵਾਲ ਇੱਕ ਹੀ ਪੁੱਛ ਰਿਹਾ ਸੀ, ਸ਼ਾਮਲਾਟ ਜ਼ਮੀਨਾਂ ਮਤਲਬ ਪੰਜਾਬ ਸਰਕਾਰ ਦੇ ਫੈਸਲੇ ਨਾਲ ਕਿਸ ਦੇ ਹੱਕਾਂ 'ਤੇ ਡਾਕਾ ਵੱਧ ਰਿਹਾ? ਮਾਲੀ ਸਾਹਿਬ, ਸਰਕਾਰ ਨੇ ਕੁਛ ਤਾਂ ਸਹੀ ਕੀਤਾ ਹੋਵੇਗਾ।
ਅਸੀਂ ਹਰ ਹਰ ਚੀਜ਼ ਤੇ ਕਿੰਤੂ ਪਰੰਤੂ ਕਰ ਰਹੇ ਹਾਂ। ਦੇਖੋ ਸਰਕਾਰ ਨੇ ਕਰਜ਼ਾ ਮਾਫੀ ਦਾ ਕੰਮ ਸ਼ੁਰੂ ਕੀਤਾ ਸੀ, ਗਰੀਬਾਂ ਤੋਂ ਸ਼ੁਰੂ ਕੀਤਾ ਸੀ, ਲੋਕਾਂ ਨੇ ਭਰੋਸਾ ਕਰਕੇ ਵੀ ਚੱਲ ਹੇਠਲੇ ਪਾਸੇ ਸ਼ੁਰੂ ਕਰ ਲਿਆ, ਗਾਹਾਂ ਹੌਲੀ ਹੌਲੀ ਵੱਧ ਜਾਣਗੇ, ਪਰ ਇਹ ਤਾਂ ਕੋਹ ਨਾ ਚੱਲੀ ਬਾਬਾ ਤੇ ਆਈ, ਮੁੜ ਕੇ ਗੱਲੇ ਕਿੱਧਰ ਉੱਡ ਗਈ। ਦੇਖੋ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆ ਹਰ ਫਰੰਟ 'ਤੇ ਫੇਲ ਆ, ਹਰ ਥਾਂ 'ਤੇ ਨਿਸ਼ਿੱਧ ਕਾਰਗੁਜ਼ਾਰੀ ਆ। ਜਿਹੜਾ ਵੀ ਮਰਜ਼ੀ ਤੁਸੀਂ ਫੈਸਲਾ ਲੈ ਲਓ, ਤਨਖਾਹਾਂ ਦੇਣ ਯੋਗ ਰਹੇ ਨਹੀਂ, ਇਹ ਹੁਣ ਇਹ ਕਹਿੰਦੇ ਨੇ ਅਕੁਆਇਰ ਕਰਨੀ ਆ ਜੀ, ਉਹਦੇ ਨਾਲ ਐਕਟ ਹੈਗਾ ਫਿਰ। ਸਵਾਲ ਇਹ ਵੀ ਹੈ, ਸਵਾਲ ਇਹ ਵੀ ਹੈਗਾ ਮਾਲਿਕ ਸਾਹਿਬ ਕਿ ਸਰਕਾਰ ਨੂੰ ਜਦੋਂ ਜ਼ਮੀਨ ਅਕੁਆਇਰ ਕਰਨ ਦੀ ਜ਼ਰੂਰਤ ਪੈਂਦੀ ਹੈਗੀ ਆ, ਉਦੋਂ ਜਦੋਂ ਜ਼ਮੀਨ ਲੈਣੀ ਹੁੰਦੀ ਆ ਉਦੋਂ ਰੇਟ ਇੰਨੇ ਕੁ ਹਾਈ ਦਿੱਤੇ ਜਾਂਦੇ ਆ ਸਰਕਾਰ ਨੂੰ, ਸਰਕਾਰ ਵੀ ਔਖੀ ਆ ਉਹਨਾਂ ਲੋਕਾਂ ਤੋਂ ਜਿਹਨਾਂ ਤੋਂ ਜ਼ਮੀਨ ਲੈਣੀ ਹੁੰਦੀ ਆ। ਇਹ ਮਸਲਾ ਹੈ ਜਾਂ ਨਹੀਂ? ਜਿਹੜੇ ਲੋਕਾਂ ਦਾ ਸਾਰਾ ਕੁਛ ਖੁੱਸਦਾ, ਤੁਸੀਂ ਉਹਨਾਂ ਦੀ ਸਾਈਡ 'ਤੇ ਖੜ ਕੇ ਵੀ ਦੇਖੋ, ਇਹਨਾਂ ਨੇ ਇਕੱਲਾ ਜ਼ਮੀਨ ਦਾ ਮੁੱਲ ਨਹੀਂ, ਕਾਨੂੰਨ ਤਾਂ ਇਹ ਕਹਿੰਦਾ ਉਹਨੂੰ ਉਜਾੜਾ ਪੱਤਾ ਵੀ ਨਾਲ ਦੇਣਾ, ਉਹਦੀ ਇੰਪੈਕਟ ਅਸੈਸਮੈਂਟ ਬਣਾ ਕੇ ਬਾਕੀ ਗਰੀਬਾਂ 'ਤੇ ਕੀ ਅਸਰ ਪੈਂਦਾ ਉਹ ਵੀ ਨਾਲ ਦੇਣਾ। ਨਹੀਂ ਸਵਾਲ ਸਵਾਲ ਇਹ ਵੀ ਉੱਠਦਾ ਪਿਆ ਕਿ ਜ਼ਮੀਨਾਂ ਦੇ ਨਾਂ 'ਤੇ ਸਰਕਾਰ ਨੂੰ ਬਲੈਕਮੇਲ ਕੀਤਾ ਜਾਂਦਾ, ਇਹ ਸਵਾਲ ਹੈ? ਬਲੈਕਮੇਲ ਕੋਈ ਕਰਦੇ ਨਹੀਂ, ਜਦੋਂ ਸਰਕਾਰ ਪ੍ਰੋਪਰਲੀ ਅਕੁਆਇਰ ਕਰਦੀ ਆ, ਸਰਕਾਰ ਨੂੰ ਕੋਈ ਚੈਲੇਂਜ ਨਹੀਂ ਐਕਟ ਦੇ, ਉਸ ਐਕਟ ਦੇ ਅਨੁਸਾਰ ਕਿਤੇ ਕੋਈ ਚੈਲੇਂਜ ਨਹੀਂ, ਕੋਈ ਮੁਕੱਦਮੇ ਨਹੀਂ, ਕਿਉਂਕਿ ਉਹ ਐਕਟ ਆ ਹਾਲਤ ਦੇ ਵਿੱਚ ਸਫੀਸ਼ੀਐਂਟ ਕਰਦਾ ਸਾਰਿਆਂ ਨੂੰ। ਜੇ ਪੂਰੀ ਤਰ੍ਹਾਂ ਉਹ ਲਾਗੂ ਸੀ, ਜਿੱਥੇ ਉਹ ਐਕਟ ਦੀ ਉਲੰਘਣਾ ਕੀਤੀ ਜਾਂਦੀ ਹੈ, ਜਿੱਥੇ ਐਕਟ ਦੀ ਉਲੰਘਣਾ ਕੀਤੀ ਜਾਂਦੀ ਹੈ ਉੱਥੇ ਚੈਲੇਂਜ ਹੁੰਦੇ ਨੇ ਨਾ ਜੀ, ਵੀ ਇਹਨਾਂ ਨੇ ਆਹ ਸ਼ਰਤਾਂ ਨਹੀਂ ਪੂਰੀਆਂ ਕੀਤੀਆਂ। ਮੰਗੜ ਸਾਹਿਬ, ਤੁਸੀਂ ਇਹ ਫੈਸਲਾ ਇਸ ਕਰਕੇ ਲੈ ਰਹੇ ਹੋ ਕਿ ਜਿਹੜਾ ਵਿਰੋਧ ਹੁੰਦਾ ਜਦੋਂ ਜ਼ਮੀਨ ਅਕੁਆਇਰ ਕਰਨੀ ਹੁੰਦੀ ਹੈ ਉਦੋਂ ਵਿਰੋਧ ਨਾ ਹੋਵੇ, ਸਿੱਧਾ ਬਸ ਇਸ ਐਕਟ ਦੇ ਥਰੂ ਜਾ ਕੇ ਸਿੱਧਾ ਹੀ ਉਹਨਾਂ ਨੂੰ ਤਰੀਕੇ ਨਾਲ ਸਾਈਲੈਂਟ ਕਰ ਦਿੱਤਾ? ਕੇ ਪੀ ਜੀ, ਪਹਿਲੀ ਗੱਲ ਤਾਂ ਮੇਰੇ ਆਈ ਐਮ ਸ਼ੋਰ ਵੀ ਮਾਲੀ ਸਾਹਿਬ ਜਿਹੜਾ ਆਪਣਾ ਐਕਟ ਹੈਗਾ ਆ 1964 ਵਾਲਾ ਉਹਨੂੰ ਪੜ੍ਹ ਕੇ ਆਏ ਹੋਣਗੇ ਚੰਗੀ ਤਰ੍ਹਾਂ। ਉਹਦੇ ਵਿੱਚ ਆਲਰੇਡੀ ਪ੍ਰੋਵੀਜ਼ਨ ਹੈਗੀ ਹੈ ਕਿ ਪੰਚਾਇਤ ਲੋੜ ਪੈਣ 'ਤੇ ਉਹ ਸੈੱਲ ਵੀ ਕਰ ਸਕਦੀ ਹੈ, ਉਹਦਾ ਇੱਕ ਪ੍ਰੋਸੀਜਰ ਹੈ, ਗਵਰਨਮੈਂਟ ਨੂੰ ਸੈੱਲ ਕਰ ਸਕਦੀ ਹੈ। ਹੁਣ ਵੀ ਗਵਰਨਮੈਂਟ ਪਰਚੇਸ ਕਰ ਰਹੀ ਹੈ, ਹਾਂਜੀ ਠੀਕ ਹੈ ਜੀ। ਹੁਣ ਦੂਜੀ ਗੱਲ, ਤੁਸੀਂ ਕਿਹਾ ਵੀ ਇੱਕ ਵਾਰ ਲੈ ਲਈ, ਉਹਦੇ ਵਿੱਚ ਪ੍ਰੋਵੀਜ਼ਨ ਆਹ ਜਿਹੜਾ ਹੁਣ ਅਮੈਂਡਮੈਂਟ ਆਇਆ ਉਹਦੇ ਵਿੱਚ ਇਹ ਵੀ ਪ੍ਰੋਵੀਜ਼ਨ ਹੈਗੀ ਆ ਵੀ ਜੇ ਕੋਈ ਚਾਹੇ ਉੱਥੇ ਕਮਰਸ਼ੀਅਲ ਇਨ ਲਿਊ ਕਮਰਸ਼ੀਅਲ ਥਾਂ ਵੀ ਲੈ ਸਕਦਾ। ਇਹ ਨਹੀਂ ਵੀ ਤੁਸੀਂ ਸਾਰਾ ਕੁਛ ਕਰ ਲਿਆ, ਜੇ ਤੁਹਾਡੀ ਲੈਂਡ ਅਕੁਆਇਰ ਹੋਈ ਹੈ ਉਹਦੇ ਵੱਟੇ ਤੁਹਾਨੂੰ ਕੋਈ ਕਮਰਸ਼ੀਅਲ ਥਾਂ ਜਾਂ ਤੁਸੀਂ ਇੰਡਸਟਰੀਅਲ ਪਲੋਟ ਵੀ ਲੈ ਸਕਦੇ। ਚਲੋ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਮਾਗੜ ਸਾਹਿਬ, ਇਹ ਡਾਕਟਰ ਗਰਗ ਵੀ ਸਾਰਾ ਨੁਕਤੇ ਦੱਸ ਰਹੇ ਹੈਗੇ, ਸ਼ਾਮਲੜ ਜ਼ਮੀਨਾਂ 'ਤੇ ਜਿਹੜੇ ਕਬਜ਼ੇ ਹੋਏ ਹੋਏ ਆ, ਕੀ ਇਸ ਸਰਕਾਰ ਨੇ 3 ਸਾਲ ਬਾਅਦ ਉਹ ਕਬਜ਼ੇ ਛੁਡਵਾ ਲਏ ਆ? ਕਿਉਂਕਿ ਤੁਸੀਂ ਚੋਣਾਂ ਦੇ ਦੌਰਾਨ ਵਾਰ ਵਾਰ ਇਹ ਕਿਹਾ ਸੀ ਸ਼ਾਮਲੜ ਜ਼ਮੀਨਾਂ 'ਤੇ ਜਿਹਨਾਂ ਨੇ ਕਬਜ਼ੇ ਕੀਤੇ ਆ, ਜਿਹਨਾਂ ਨੇ ਆਹ ਕੀਤਾ ਉਹ ਕੀਤਾ, ਹੁਣ ਛੁਡਾ ਲੈਣੇ ਕਿੰਨੇ? ਨਹੀਂ ਆਹ ਛੁਡਾ ਲੈਣੇ 3 ਸਾਲ ਬਾਅਦ ਤੁਸੀਂ ਆ ਕੇ ਇਹ ਗੱਲ ਕਹਿ ਰਹੇ ਹੋ ਕਿ ਛੁਡਾ ਲੈਣੇ ਆ ਅਸੀਂ? ਦੇਖੋ ਜੀ, ਜਿਹੜੀ ਲੈਂਡ ਮਾਫੀਆ ਹੈ ਪੰਜਾਬ 'ਚ, ਦੇਖੋ ਜੀ ਮੈਂ ਪੰਜਾਬ 'ਚ ਲੈਂਡ ਮਾਫੀਆ ਹੈ ਜਾਂ ਨਹੀਂ? ਮੈਂ ਬੜਾ ਸਧਾਰਨ ਸਵਾਲ ਕਰਦਾ, ਮੈਂ ਡਿਨਾਈ ਨਹੀਂ ਕਰਦਾ ਜੀ। ਲੈਂਡ ਮਾਫੀਆ ਹੈ, ਮੈਂ ਅੱਜ ਵੀ ਹੈ, ਮੈਂ ਡਿਨਾਈ ਕਰਦਾ ਹੀ, ਅੱਜ ਵੀ ਹੈ, ਮੈਂ ਆਈ ਨੋ ਡਿਨਾਈ। ਕੀ ਇਸ ਦੇ ਨਾਲ ਲੈਂਡ ਮਾਫੀਆ ਹੋਰ ਨਹੀਂ ਹੋਜੂਗਾ? ਦੇਖੋ ਮੈਂ ਥੋੜਾ ਸਮਝਣਾ ਚਾਹੁੰਦਾ, ਮੈਨੂੰ ਨਹੀਂ ਪਤਾ ਨਾ, ਮੈਨੂੰ ਨਹੀਂ ਪਤਾ, ਮੈਂ ਸਮਝਣਾ ਚਾਹ ਰਿਹਾ। ਜਿਹੜਾ ਜੀ ਜਿਹੜਾ ਲੈਂਡ ਐਕੁਜੀਸ਼ਨ ਰੀਹੈਬਲੀਏਸ਼ਨ ਐਂਡ ਰੀਸੈਟਲਮੈਂਟ ਬਿੱਲ ਹੈਗਾ 2013 ਵਾਲਾ, ਉਹ ਜਿੱਦਾਂ ਕਿ ਮਾਲੀ ਸਾਹਿਬ ਨੇ ਕਿਹਾ ਉਹ ਇੱਕ ਬਹੁਤ, ਮਾਲੀ ਸਾਹਿਬ ਨੂੰ ਛੱਡੋ, ਮੈਂ ਮਾਲੀ ਸਾਹਿਬ ਦਾ ਸਵਾਲ ਥੋੜੀ ਕਰ ਰਿਹਾ, ਮੇਰਾ ਆਪਦਾ ਸਵਾਲ ਹੈ। ਨਹੀਂ ਜੀ, ਲੈਂਡ ਮਾਫੀਆ ਹੋਰ ਤਾਂ ਨਹੀਂ ਵੱਜੂਗਾ? ਨਹੀਂ ਜੀ, ਨਹੀਂ ਵੱਜੂਗਾ। ਡਾਕਟਰ ਗਰਗ, ਲੈਂਡ ਮਾਫੀਆ ਹੋਰ ਤਾਂ ਨਹੀਂ ਵੱਜੂ? ਬਿਲਕੁਲ ਵੱਜੂਗਾ, ਮੈਂ ਦੱਸਦਾ ਕਿਵੇਂ ਹੈ। ਪਿੰਡਾਂ ਦੀ ਗੱਲ ਛੱਡੋ, ਵਿਚਾਰੇ ਕਿੰਨੇ ਗਰੀਬ ਨੇ, ਆਹ ਇੰਡਸਟਰੀ ਏਰੀਏ 'ਚ ਸਸਤੇ ਪਲਾਟ ਅਲਾਟ ਕਰੇ ਸੀ, ਅਤੇ ਅਲੈਂਟੇ ਮਾਲ ਅਤੇ ਉਹ ਦੂਜੀ ਜਿਹੜੀ ਸੈਂਟਰਾ ਮਾਲ ਖੋਲ੍ਹੀ ਹੈ, ਉਹ ਦੇਖ ਲਓ ਕਿਆ ਰੇਟ ਲੈ ਰਿਹਾ ਜ਼ਮੀਨ ਦਾ। ਆਹ ਹੁਣੀ PSIC ਨੇ, ਇਹ ਕਹਿੰਦੇ ਅਸੀਂ PSIC ਨੂੰ ਲੈਂਡ ਪੂਲਿੰਗ ਕਰਕੇ ਦੇਵਾਂਗੇ, ਹੁਣੀ PSIC ਨੇ ਬਿਲਕੁਲ ਕੌਡੀਆਂ ਦੇ ਭਾਅ ਦਾ ਇਸ਼ਤਿਹਾਰ ਦਿੱਤਾ ਸੀ 15 ਦਿਨ ਪਹਿਲਾਂ, ਮੈਂ ਅਖਬਾਰ 'ਚ ਪੜ੍ਹਿਆ, ਇਸੇ PSIC ਨੇ ਵੀ ਲੈ ਲਓ ਜ਼ਮੀਨਾਂ। ਇਹ ਜਿਹੜਾ ਤਰੀਕਾ ਹੈ, ਇਹ ਕਿਸਾਨ ਤੋਂ ਜ਼ਮੀਨ ਖੋ ਕੇ ਦੇ ਦਿੰਦਾ। ਦੂਜਾ ਮੈਂ ਐਕਟ ਦੀ ਗੱਲ ਕਰਦਾ, ਜਿਹੜੀ ਸੂਚਨਾ ਸਾਨੂੰ ਗਲਤ ਨਹੀਂ ਦੇਣੀ ਚਾਹੀਦੀ, ਆਈ ਵਿਲ ਰੀਡ ਆਊਟ। ਯੈਸ ਪਲੀਜ਼। ਇਨ ਕੇਸ ਆਫ ਰਿਟਰੈਂਚਮੈਂਟ, ਨੋਟ ਬਿਫੋਰ ਰਿਟਰੈਂਚਮੈਂਟ, ਇਨ ਕੇ ਵਕੀਲ ਸਾਹਿਬ ਥੋੜਾ ਪੰਜਾਬੀ ਵੀ ਦੱਸ ਦਿਓ, ਪੰਜਾਬੀ ਮੈਂ ਦੱਸਦਾ। ਇਨ ਕੇਸ ਆਫ ਰਿਟਰੈਂਚਮੈਂਟ ਇਹ ਵਰਕਰ ਸ਼ੁੱਡ ਰੇਜ਼ ਐਨ ਓਬਜੈਕਸ਼ਨ ਵਿਦ ਇਨ 3 ਮੰਥਸ, ਦੇਰ ਇਜ਼ ਨੋ ਟਾਈਮ ਲਿਮਿਟ ਐਟ ਪ੍ਰੈਜੈਂਟ। ਜੇ ਕਿਸੇ ਨੂੰ ਕੱਢ ਦਿੱਤਾ ਜਾਂਦਾ ਉਹ ਸਾਲ ਬਾਅਦ ਵੀ ਜਾ ਸਕਦਾ ਕੋਰਟ 'ਚ, ਪਰ ਹੁਣ ਉਹਨਾਂ ਨੇ ਕਹਿ ਤਾ ਵੀ ਜਦ ਰਿਟਰੈਂਚਮੈਂਟ ਕਰਤੀ, 300 ਫੈਕਟਰੀ ਵਾਲੇ ਨੇ ਬੰਦ ਕਰਤੀ ਫੈਕਟਰੀ, ਤੁਸੀਂ 3 ਮਹੀਨਿਆਂ ਦੇ ਵਿੱਚ ਉਜਰ ਕਰਨਾ। ਇਹ ਹੈ, ਇਹ ਨਹੀਂ ਹੈ ਕਿ 3 ਮਹੀਨੇ ਪਹਿਲਾਂ ਉਹਨੂੰ ਨੋਟਿਸ ਦਿੱਤਾ ਜਾਏਗਾ, ਉਹਨੂੰ ਕੱਢ ਦਿੱਤਾ, ਕੱਢਣ ਤੋਂ ਬਾਅਦ 3 ਮਹੀਨੇ ਦਾ ਸਮਾਂ ਲਿਮਿਟ ਕਰਤਾ, ਅੱਗੇ ਉਹ ਜਦ ਮਰਜ਼ੀ ਜਾ ਸਕਦਾ, ਜਦੋਂ ਮਰਜ਼ੀ ਇੰਡਸਟਰੀ ਖਤਮ ਹੋ ਜਾਵੇ, ਜਦੋਂ ਮਰਜ਼ੀ ਚਲਾ ਜਾਵੇ, ਜਿੱਦਾਂ ਮਰਜ਼ੀ ਉਹ ਤਾਲਾ ਲਾ ਕੇ ਚਲਾ ਜਾਵੇ, ਜਿਵੇਂ ਪਹਿਲਾਂ ਤਾਲੇ ਲੱਗ ਗਏ 18,000 ਤੋਂ ਉੱਪਰ। ਹਾਂ ਬਸ, ਉਹਦਾ ਕੋਈ ਹੱਲ ਨਹੀਂਗਾ। ਹਾਂ, ਸੋ ਇਸ ਕਰਕੇ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਵੀ ਜਦ ਅਸੀਂ ਕੋਈ ਵੀ ਕੰਮ ਕਰਦੇ ਹਾਂ, ਮੈਂ ਇਹ ਮੰਨ ਕੇ ਵੀ ਜੇ ਸਰਕਾਰ ਦੀ ਨੀਤ ਵੀ ਚੰਗੀ ਹੈ ਤਾਂ ਵੀ ਸੋਚ ਕੇ ਕਹਿੰਦਾ ਮੈਂ ਸਰਜਣਾ,
जे मैं उ बंदा मारता ऑपरेशन करते करते मैं कहा जी मेरी बड़ी इच्छा चंगी सी, इच्छा का कोई मतलब भी नहीं ये हालांकि इन्हों की तो इच्छा से भी डाउट ने, जो माली साहब ने कहा नील साहब ने कहा, पर जे इच्छा तो ना भी डाउट हो मैं कहना ता भी तुहानू काम तो ठीक करना चाहिए, ये काम ही उल्टा। एक मिनट नीलगर साहब मैंने एक सवाल का जवाब दे दो, हुण सरकार ने एक्ट विच सोध करती है क्या, इस तो बाद कोई राह बाकी है? इस तो बाद एक राह बाकी हैगा वो हाँ। है ग्राम सभावां हाँ। ग्राम सभावां नू मोटीवेट करन वास्ते, उन्हां नू एक्टिव करन वास्ते दो तीन जिहड़े अदारे है वह बहुत अच्छा रोल प्ले कर सकते हैं, क्योंकि इन्हां पोलीटिकल पार्टियां ने तो करना नहीं है, साडी एज अपोजिशन पार्टी जिम्मेवारी बनती है जो असी करांगे भी। नंबर वन यूथ क्लब हैगे पिंडां दे विच, वो कर सकते हैं, मीडिया खास करके मैं वो इलैक्ट्रॉनिक मीडिया की गल नहीं कर रहा, तुहाडे वर्गा मीडिया जो सोशल मीडिया जिहड़ा हैगा वो इस दे विच रोल प्ले कर सकता है, और ग्राम सभा दे मते दे नाल ही इस दे विचों बचा जा सकदा है। तुहानू ये शक है कि इलैक्ट्रॉनिक मीडिया का बहुता हिस्सा जिहड़ा इस मुद्दे नू नहीं चुकेगा? सर तुसीं ये देख लो पंजाब दा कानून पास होया जो मीडिया जेड़ा चौथा थम लोक राय से, लोक राय बनाउण च मीडिया का रोल से, मीडिया ने लोगों पर मार के आपदा मोढ़ा ला लिया, कहता मैं चौथा थम जिहड़ा स्टेट दा चौथा थम है मीडिया बन गया उन्हें लोगों को बेदावा देता, उन्होंने हितों को बेदावा देता। हाँ नीलगर साहब एक चीज़ मैं इतने होर ऐड करनी चाहना, जाने कि बेसिकली ना तुसी देखोगे जिहड़ियां बुरजवाजी टाइप जिहड़ी जिहड़ी कि राजनीति हैगी है उन्हां दा इक्को ही करता था, पिछली अकाली सरकार ने शहरों दी सारी जमीनां वेचतियां, इन्हां ने वेख्या होर तो कुछ बचिया नहीं, पिंडां दे विच ही बचियां ने शामलातां जमीनां, जे वाकई जाने कि पिंडां दा भला करना चाहुंदे सी पिंडां नूं बचाउणा चाहुंदे सी तां 20,000 एकड़ तकरीबन जमीन जिहड़ी ऐसी है जिहड़ी रसूखदार लोकां ने दबी हुई है उन्हूं बचा लैंदे। इक लास्ट गल होर, पिछले साल ही जी जिम्मे प्यारेलाल गर्ग जी ने दसिया 1,37,000 करोड़ जी एकड़ जमीन सी उदे तो 345 करोड़ रुपये की आमदनी हुई है ठेके तो पिंडा दे विच जी लोगों ने ठेके दे लई, और जेडे गरीब किसान ने जा बेजमीने किसान ने यह मिलती है 26,000 रुपए पर एकड़ के ठेके से, और जो प्राइवेट लेंदे मिलते 50,000-60,000 के उत्ते कितने के जा रहे हो? पहली गल तो इदा है भी कोई 26,000 वाला पैरामीटर का दसो बोली होंगी है, जो कोई शामलाट की लैंड चढ़ती है उसकी बोली होंगी है हरेक कैटेगरी का, पैरामीटर 51,000 का भी कोई है हाँ, बोली दी हाँ, बस बोली दी गल करदे हां, एवरेज बोली है शामलाट जमीन दी 26,000 रुपए नहीं नहीं ऑन एन एवरेज 30-40,000 है जी, तुसी जिन्ने एकड़ दी बोली हुई है जिन्ना करोड़ कमाया उते बंड लो सुन लो बस कर दी 26,000 तो 27 नहीं हुंदा 26,000 तो 27 निकलदा। एक गल मैं होर कहांगा गर्ग साहब, मैं लास्ट मिनट लेना अरदास जी हां, एग्रीकल्चर दा 32% हिस्सा सी 2011 च जीडीपी च, अज ओ 27% रह गया। एनीमल हस्बेंडरी नील गर्ग जी ने गल करी है, एनीमल हस्बेंडरी का 8.82 तो 8.3 रह गया है, पर एग्रीकल्चर का जोड़ा सी वह 20 तो घट के 16 रह गया, 21 तो 5 घट गया। सो जो अज किसानी सुइसाइड कर रही है, फर्क देखो जी किसानी खेती कर रही किसानी सुइसाइड कर रही है, जिद को होर धंधे नहीं है वो ज़्यादा सुइसाइड कर रही है क्योंकि वह हिस्सा ही घट रहा है। सानू जो कहने कि असी उत्थे रुजगार बढ़ावे असी लोगों का फायदा करा प्राप्ति संघर्ष कमेटी चलो ये कह रही है ना भी सानू हिस्सा दो पंज मरले प्लाटां दी जिहड़ी गल है जिहड़ा 33% हिस्सा भी उहदी वड्डी वक्खरी करनी है उहदी उहनां दी धर्मशाला च करनी है दलतां दी च उत्ते दूजे नहीं होने चाहीदे उह है पर जिहड़े पंज मरले प्लाट सीगे इत्थे आ पिंड है उहदे विच कीता की जी इहनां दा वीडियो आया डबाणा वीडियो आया ਉਹ ਜੀ ਉੱਥੇ ਮਤਾ ਪਾਸ ਕਰਾ ਗਿਆ ਵੀ ਅਸੀਂ ਆ 25 ਏਕੜ ਜ਼ਮੀਨ ਹੈ ਜਿਹੜੀ ਇਹ ਬਾੜੇ ਵਾਸਤੇ ਲੈਣੀ ਹੈ ਉਹ ਬਾੜੇ ਵਾਸਤੇ ਲੈਣ ਦਾ ਮਤਾ ਪਾਸ ਕਰਾ ਤਾਂ ਉਹੀ ਰੌਲਾ ਪਾ ਕੇ ਇਕੱਠ ਕਰਕੇ ਇਕੱਠ ਵੀ ਕਰਿਆ ਉਦੋਂ ਬਾਅਦ ਉਹਨਾਂ ਨੇ ਕੰਟੈਕਟ ਕਰਾ ਸਾਡਾ ਪਿੰਡ ਬਚਾਓ ਪੰਜਾਬ ਬਚਾਓ ਦੇ ਲੋਕਾਂ ਨਾਲ ਹਮੀਰ ਸਿੰਘ ਹੋਰਾਂ ਨਾਲ ਅਤੇ ਉਹ ਦੁਬਾਰਾ ਉੱਥੇ ਗ੍ਰਾਮ ਸਭਾ ਹੋ ਕੇ ਇਹਨਾਂ ਨੇ ਜ਼ੋਰ ਰਲਿਆ ਅੱਜ ਉੱਥੇ ਪੰਜ ਮਰਲੇ ਪਲਾਟਾਂ ਨਾਲ ਕਲੋਨੀ ਬਣ ਰਹੀ ਹੈ ਜਾ ਕੇ ਦੇਖ ਲਓ ਜਿਹੜਾ ਮਰਜ਼ੀ ਐਂ ਚੌੜੀਆਂ ਗਲੀਆਂ ਨੇ ਗ੍ਰਾਮ ਸਭਾ ਬੇਸਿਕਲੀ ਇੱਕ ਕੰਮ ਗ੍ਰਾਮ ਸਭਾ ਸਭਾ ਗ੍ਰਾਮ ਸਭਾ ਹੀ ਹਾਲ ਹੈ ਚਲੋ ਗ੍ਰਾਮ ਸਭਾ ਹੁਣ ਹਕੀਕੀ ਤੌਰ ਤੇ ਕੰਮ ਕਰਨਗੀਆਂ ਬਿਲਕੁਲ ਕਰਨਗੀਆਂ ਚਲੋ ਬਹੁਤ ਬਹੁਤ ਧੰਨਵਾਦ ਡਾਕਟਰ ਤੁਹਾਡਾ ਬਹੁਤ ਧੰਨਵਾਦ ਮਾਂਗਰ ਸਾਹਿਬ ਤੁਹਾਡਾ ਬਹੁਤ ਅਨਿਲ ਕਰੋ ਤੁਹਾਡਾ ਬਹੁਤ ਮਾਲਸੇ ਮਾਲੀ ਤੁਹਾਡਾ ਬਹੁਤ ਧੰਨਵਾਦ ਤੁਸੀਂ ਇਹ ਡਿਬੇਟ ਸੁਣੀ इस डिबेट के सारे दे नुकते सुने सारे तर्क सुने हुण फैसला तुसी करना हैगा कि पिंडां वाला पंजाब बचाउणा किवें हैगा बहुत धन्यवाद।